जी का खालसा वाहेगुरु जी की फतेह। परम सन्मान योग चवर शतर तख्त दे मालक प्रगट गुरां की देह प्रताख हार तन तन साहिब श्री गुरु ग्रंथ साहिब महाराज जी दी परम पवित्र सत संगत हजूरी दे अंदर नामे पातशाह धर्म रखियक शहीद सतगुरु श्री गुरु तेग बहादुर साहिब महाराज जी नामे पातशाह दे पावन पवित्र भजन बंदगी तप अस्थान गुरुद्वारा श्री भोरा साहिब जी पातशाही नौवीं विखे जिथे सतगुरां 26 साल 9 महीने 13 दिन परमेश्वर की भजन बंदगी समां गुजारिया तिना महान अस्थाना ते दर्शन दीदारे करदिया होया महाराज साहिब दे पवित्र अस्थाना की हाजरी भर के गुर अस्थाना ते सेवावां करके जीवन सफल बना रहे गुरु प्यारी खालसा साध संगत जी वड्डे भाग हन आप सरबत संगतां दे जो साहिबां दा मनोरथ समझिया है भई प्राप्त मानुख दे हुरिया गोबिंद मिलन की है तेरी बरिया अवर काज तेरे कितै ना काम मिल साध संगत भज केवल नाम। ये मनोरथ नूं समझदिया होया अपना जीवन संगत दे विच बतीत कर रहे हो पातशाह ने कृपा कीती है सतगुरां दी गुरु कलगीधर महाराज दे जीवन दी पवित्र लड़ीवार कथा दे विच हाजरी भर रहे हो जिथे सतगुरां दी लड़ीवार गुरु इतिहास दी कथा दी हाजरी आपां भरांगे उत्थे नाल ही कथा दे पिछले समय दौरान जो खालसे पंथ दे अपने कैलेंडर नानक शाही कैलेंडर दे नवे वरे दी अज रात 12 बजे तो आरंभता हो रही है नानक शाही कैलेंडर नवे साल नूं मुख रखदिया होया जो साहिबां दा पवित्र उपदेश है ते नवा साल सिख नूं किवें मनाउणा चाहीदा है सिख दा नवा साल किहड़ा है ये गुरु साहिब जी की कृपा दे नाल हाजरियां भरांगे। आओ पहले समय दे विच लड़ीवार गुरु इतिहास की कथा सरवण करिए जिस दे विच आप जी ने प्रसंग सरवण किए ने बाबा बंदा सिंह बहादुर ने खालसे पंथ की सहायता दे नाल चप्पड़चिड़ी के मैदान दे विच सूबा सरहंद वजीदे नूं सौदा लाया इतों फिर सरहंद पहुँचे ने सरहंद दे विच चुन चुन के जिहड़े गुरु निंदक सन जिहड़े जिहड़े गुरु द्रोही सन उन्हां सारिआं नूं सजावां दित्तियां ने सुचा आनंद पापी जी ने साहिबजादिआं नूं कहा सी वी इह सप्पां दे बच्चे ने जांदियां सूलां हन मसल दिओ उहदी नक्क दे विच नकेल पा के नथ पा के जिवें नूं बाजारां दे विच फेर के पंज पंज जुत्तियां इहदे सिर दे विच मरवाइयां हर दुकान दे दार दे कोलों पैड़ी मौत ते मरिया। इस तों अलावा भी वड्डियां वड्डियां अटारियां जिहड़े किले माया दे नाल भरे पए सन ਉਹ ਸਾਰਾ ਖਜ਼ਾਨਾ ਖਾਲਸੇ ਦੇ ਹੱਥ ਲੱਗਾ ਏ ਕੁਝ ਗਰੀਬ ਗੁਰੂ ਬਾਬਾ ਬੰਦਾ ਸਿੰਘ ਬਹਾਦਰ ਦੇ ਗੁਰੂ ਕੇ ਖਾਲਸੇ ਨੇ ਬਰਬਾਦ ਕਰ ਦਿੱਤੀ ਜਿਹੜੀ ਗੁਰੂ ਮਾਰੀ ਸਰਹੰਦ ਹੈ ਤੇ ਸਿੰਘਾਂ ਨੇ ਚੁਣ ਚੁਣ ਕੇ ਸੋਧਾ ਲਾ ਕੇ ਫਤਿਹ ਦੇ ਜੁਕਾਰੇ ਬੁਲਾਏ ਇੱਥੇ ਫਿਰ ਖਾਲਸਾ ਰਾਜ ਦੀ ਸਥਾਪਨਾ ਕੀਤੀ। ਬਾਬਾ ਬਾਜ ਸਿੰਘ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਥੋਂ ਦਾ
सूबेदार नियुक्त किया। ये इतिहास आप पिछले समय दौरान सरवण किए ने। इस तो अगे हुण जिवे सरहंद फतेह करके पहाड़ी राजिया नू उन्हां दी करनी दा फल भुगतांदे ने गुरु के खालसे। ये पवित्र इतिहास सुनते ने, एकाग्रता बख्शो, हाजरी लवाओ, रसना करो। पवित्र सारी संगत आखो सतनाम श्री वाहे गुरु साहिब जी, सतनाम श्री वाहे गुरु साहिब जी, सतनाम श्री वाहे गुरु साहिब जी। इस तरह जो सरहंद शहर जिथे कहर वरत्या, जिथे छोटिया जिंदा न कष्ट दे के नीहां दे विच चिण के शहीद किया, उहदा बदला लैंदिया होया बाबा मोती राम वरगे गुरसिखां दी शहीदी का बदला लैंदिया होया खालसे ने सरहंद उजाड़ ही दिती है। तकरीबन जेडे गुर निंदक सन, जेडे गुरु घर दे द्रोही है, जेडे गुरु घर दे नाल हमेशा माड़ा करते रहे, वह चुन चुन के मारे है, उन्होंने लभ लभ के मारे है। जेडे घट कसूरवार सन उन्होंने मूँह काले करके गधियां दे चढ़ा के पिंड चों बाहर कढ़ दिते है। सजा सारिया नू मिली है, ते गुरु घर दे वैरी द्रोही निंदक चुन चुन के खालसे ने मारे सरहंद अंदर। जो सरहंद ते फतेह हो गए ते इथों गुरु महाराज साहब का बंदा ते सतगुरां का खालसा इथों पहाड़ां वल नू हुण पहाड़ियां नू सोधण वास्ते चल पए। ते जो खालसे दल दियां फौजां ने बेशुमार कहिंदे गिणती तों वधेरे फौज महाराज साहब दे दल दे विच आ के भर्ती हो गई है, ते इत्थे निशान चला के जित दे सत श्री अकाल दे जकारे बुलाउंदे आ, धौंसियां दे उत्ते चोबां लाउंदे आ, ते महाराज दे बख्शे नीले पीले निशान साहब चलाउंदिया होया जकारे छड़दिया होया सरहंद तों फिर पहाड़ां वाले पासे नूं मुख कीता। जदों खालसे दा प्रताप वधिया ते जिथे किथे भी जिहड़े कोई सूरमे सन शस्त्र धारी कोई युद्ध विद्या दे जाणो, ਉਹ ਮਹਾਰਾਜ ਸਾਹਿਬ ਦੇ ਖਾਲਸੇ ਦੇ ਬਾਬਾ ਬੰਦਾ ਸਿੰਘ ਦੇ ਦਲ ਦੇ ਵਿੱਚ ਆ ਕੇ ਭਰਤੀ ਹੋਣ ਲੱਗ ਪਏ। ਜਦੋਂ ਬਹੁਤਾ ਦਲ ਇਕੱਠਾ ਹੋ ਗਿਆ ਤੇ ਫਿਰ ਜਥੇ ਬਣਾ ਤੇ, ਜਿਹੜੇ ਇਲਾਕੇ ਦਾ ਕੋਈ ਮੋਹਤਬਾਰ ਸਿੰਘ ਹੈ ਉਹਨੂੰ ਕਿਹਾ ਵੀ ਤੂੰ ਆਪਣੇ ਇਲਾਕੇ ਦੇ ਸਿੰਘਾਂ ਨੂੰ ਸਾਂਭਣਾ ਹੈ, ਇਹਨਾਂ ਜਥਿਆਂ ਦੀ ਅਗਵਾਈ ਤੂੰ ਕਰਨੀ। ਮਿਸਲਾਂ ਬਣਾ ਤੀਆਂ, ਟੁਕੜੀਆਂ ਬਣਾ ਦਿੱਤੀਆਂ, ਇਹ ਸਾਰਿਆਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਦੇ ਦਿੱਤੀ, ਕਿਉਂਕਿ ਦਲ ਦੇ ਵਿੱਚ ਘੋੜੇ ਬਹੁਤ ਹੋ ਗਏ ਨੇ, ਹਾਥੀ ਬਹੁਤ ਹਨ ਅਤੇ ਨਗਾਰੇ ਬਹੁਤ ਹੱਥ ਲੱਗੇ। ਜਦੋਂ ਸਰਹੰਦ ਨੂੰ ਜਿੱਤਿਆ ਤੋਂ ਪਹਿਲਾਂ ਵੀ ਜਿਹੜੇ ਨਗਰ ਖਾਲਸੇ ਨੇ ਜਿੱਤੇ ਆ ਤੁਰਕਾਂ ਦੀਆਂ, ਉਹਨਾਂ ਸਾਧ ਸੰਗਤ ਕਬਜ਼ੇ ਵਾਲੀਆਂ ਜਗਾਵਾਂ ਦੇ ਵਿੱਚੋਂ ਮਾਇਆ ਵੀ ਬਹੁਤ ਖਾਲਸੇ ਦੇ ਹੱਥ ਲੱਗੀ, ਅਤੇ ਉੱਥੋਂ ਘੋੜੇ ਸ਼ਸਤਰ ਹਾਥੀ ਜੋ ਕੁਝ ਵੀ ਮਿਲਿਆ ਉਹ ਸਾਰਾ ਕੁਝ ਦਲ ਦੇ ਸਿੰਘਾਂ ਦੇ ਵਿੱਚ ਵੰਡ ਦਿੱਤਾ ਗਿਆ। ਕਈ ਸਿੰਘਾਂ ਦੇ ਕੋਲ ਹੁਣ ਦੋ ਦੋ ਤਿੰਨ ਤਿੰਨ ਚਾਰ ਚਾਰ ਘੋੜੇ ਹੋ ਗਏ ਹੈ, ਅਤੇ ਕਈਆਂ ਨੂੰ ਘੋੜਿਆਂ ਦੇ ਨਾਲ ਹਾਥੀ ਵੀ ਵੰਡ ਦਿੱਤੇ। ਜਿਹੜੇ ਪਾਸੇ ਜਾਂਦੇ ਆ ਜਦੋਂ ਸਰਹੰਦ ਤੋਂ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਹੇ ਨੇ ਅਤੇ ਰਾਹ ਦੇ ਵਿੱਚ ਕਈ ਰੰਗੜਾਂ ਦੇ ਕਈ ਸਾਧ ਸੰਗਤ ਨੰਗਲਾਂ ਦੇ ਅਤੇ ਹੋਰ ਗੁੱਜਰਾਂ ਦੇ ਪਿੰਡ ਆਉਂਦੇ ਨੇ, ਇਹਨਾਂ ਨੇ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਦੇ ਸਿੱਖਾਂ ਦੇ ਨਾਲ ਸੰਗਤਾਂ ਨਾਲ ਬੜਾ ਦਰੋਹ ਕਮਾਇਆ। ਜਦੋਂ ਸੰਗਤ ਅਨੰਦਪੁਰ ਸਾਹਿਬ ਨੂੰ ਆਉਂਦੀ ਸੀ ਕਿਧਰਿਓਂ, ਅਤੇ ਚਾਰ ਸਵੇਰੇ ਜਿੱਥੇ ਇਹਨਾਂ ਗੁੱਜਰਾਂ ਰੰਗੜਾਂ ਦੇ ਇਹਨਾਂ ਲੋਕਾਂ ਦੇ ਨਗਰ ਸੀ, ਸੰਗਤਾਂ ਨੂੰ ਪਰੇਸ਼ਾਨ ਕਰਦੇ, ਲੁੱਟਦੇ ਅਤੇ ਉਹਨਾਂ ਨੂੰ ਤੰਗ ਕਰਦੇ, ਟਿੱਚਰਾਂ ਕਰਦੇ, ਮਖੌਲ ਕਰਦੇ। ਹੁਣ ਜਦੋਂ ਦਲ ਜਾ ਰਿਹਾ ਇਹ ਤਾਂ ਪਤਾ ਲੱਗਦਾ ਵੀ ਇਸ ਪਿੰਡ ਵਾਲਿਆਂ ਨੇ ਸੰਗਤ ਨੂੰ ਬਹੁਤ ਤੰਗ ਕੀਤਾ,
फिर सिंह उधर हो जाते हैं तो जाके सोधा लाते हैं। इस तरह चलद हो सतलुज दरिया के पूर्व वाले पास चढ़ते जिने भी इलाके हैं। बाबा बंदा सिंह बहादुर खालसा ही फौजा ने चंगी तरह कहिंदे भी उन्होंने सोधा ला के सजा दिती है। हुण दल उधर जाने की तैयारी दे विच है जिथे बाई धार दियां रियासतां दे विचों सब तो वड्डा राजा जिहड़ा भीम चंद है जिहड़ा गुरु घर का द्रोही है ते सतगुरु महाराज साहिब जी दे दल दे नाल साहिबां दे नाल बहुत लड़िया। ये भावें मर गया सी क्योंकि जदों चमकौर साहिब का युद्ध होया ते इत्थे कलगीधर महाराज साहिब जी ने तीर चलाए ते जदों साहिबां ने एक तीर चलाया देख के तीर दे नाल हजारां ही तुरक मारे गए। उन्हां दे विचों भीम चंद भी सी जिहड़ा जख्मी हो गया सी। इह इत्थों मुड़ के गया जदों अपने नगर ते उत्थे जा के जख्मां दी ताब ना सहारदा होया इह फिर मारिया गया सी। कलगीधर महाराज दे तीर दे नाल ही इस भीम चंद राजे दी मौत होई। इहने गुरु महाराज साहिब दे उत्ते बहुत चढ़ाइयां कीतियां। इत्थों तीकर भी दिल्ली नूं चिट्ठियां लिख लिख के पाउंदा रहा भी जे आनंदपुर दे विच गुरु गोबिंद सिंह नूं ना रोकिया गया तां इह औरंगजेब तुहाडे राज नूं वी इह खतरा करनगे। इस तरह दियां चिट्ठियां लिख लिख के अपने कोलों सूबिआं नूं रिश्वतां दे के फौजां चढ़ा के आनंदपुर ते लिआउंदा रहा। ऐडा वड्डा इह गुरु घर दा द्रोही है भीम चंद राजा। इधर नूं बिलासपुर नूं जाण दे लई खालसा तैयारी कर रहा है ते पहला सरहद तों बाबा बंदा सिंह बहादुर श्री आनंदपुर साहिब आण के पहुंचे ने। इत्थे आ के धन गुरु तेग बहादुर साहिब महाराज दा पावन स्थान जिथे साहिबां दे शीश दा संस्कार किया गया है गुरु तेग बहादुर साहिब महाराज दे उस अस्थान ते बाबा बंदा सिंह बहादुर जी ने आके नमस्कार की। सब तो पहला नवें पातशाह दे अस्थान ते मत्था टेकिया अरदास सोधी है। दर्शन करके बहुत ही खुश होया भी इह कलगीधर महाराज ने किड्डी आनंदा दी पुरी वसाई है क्योंकि बाबा बंदा सिंह बहादुर तां पहली बार ही आए ने ना सरहंद जित के इत्थे पहुंचे है ते दर्शन किते गुरु तेग बहादुर साहिब महाराज दे। मानो भी ये सतगुरां दे चरणां च दसण आए भी पातशाह जिहड़ी सरहंद ने आनंदपुर साहिब दे वधीकियां कीतियां दिल्ली दरबार दे कहने उत्ते उह सरहंद नूं अज असीं मलिया मेड कर दित्ता है जिहनूं हिंद दा सिर कहिंदे है उह सिर असीं वढ आए हैं। गुरु तेग बहादुर साहिब उहनां दा सिर तेरे चरणां च हाजर है जिहड़े लोकां ने तुहाडा शीश धड़ दे नालों अलग कीता। ऐसे गुरु तेग बहादुर साहिब दे दर्शन करके दरबार दे आनंदपुर साहिब दे दर्शन करके बाबा बंदा सिंह बहादुर बहुत ही आनंद प्रसन्न होए। अज इत्थे वड्डे सतगुरु तेग बहादुर साहिब जी ने नगर वसा के कौतक कीते। उन्हां दे साहिबजादे गुरु गोबिंद सिंह महाराज जी ने जिथे जिथे भी कौतक कीते उन्हां अस्थानां दे दर्शन करदे हन। जिहड़े नाल कुछ पुराने सिंह है जां जिहड़े नगर च रह रहे है उन्हां नूं बाबा बंदा सिंह बहादुर अस्थानां बारे पुछदे है। जिथे आनंदगढ़ साहिब दा किला है उहदे भी दर्शन कीते, लोहगढ़ दे दर्शन कीते, तारागढ़ दे दर्शन कीते। इस तरह ही साध संगत तख्त श्री केसगढ़ साहिब भी बाबा बंदा सिंह बहादुर गए। दसिया इत्थे महाराज ने खालसा साजे आए खंडे बाटे का अमृत सजा करके अते फिर इत्थों चल करके जिथे शहीदी बाग गुरु कलगीधर महाराज का स्थान है शहीदी बाग के दर्शन किए हैं भी इस बाग के महाराज साहब के लिए फुलां की माला बन के जाती। जंग विच जिहड़े सिंह शहीद होए उन्होंने संस्कार इत्थे होंदे महाराज साहब जी जो टहलण वास्ते आते इत दीवान भी आके सजाते रहे। इदा सिंह दसते ने बाबा बंदा सिंह बहादुर जी सुनते ने। लोहगढ़ किला जो विखाया तो दसिया भी ये वह किला है जिन्हों तोड़न दे पहाड़ी राजिया ने कठिया ने जोर लाया अते अपना एक हाथी जिन्हों शराब पा पिया के लैके आए सन
ਤੇ ਕਿਵੇਂ ਇੱਕ ਸ਼ਰਾਬ ਦੇ ਨਾਲ ਮਸਤੇ ਹੋਏ ਹਾਥੀ ਨੂੰ ਬਾਬਾ ਬਚਿੱਤਰ ਸਿੰਘ ਜੀ ਨੇ ਨਾਗਣੀ ਵਰਸ਼ਾ ਮਾਰ ਕੇ ਤੇ ਉਹਦੇ ਤਵਿਆਂ ਨੂੰ ਚੀਰਦਿਆਂ ਉਹਦਾ ਸਿਰ ਜਿਵੇਂ ਬਿੰਨਿਆ ਤੇ ਮਧਾਣੀ ਵਾਂਗੂ ਘੁਮਾ ਕੇ ਖਿੱਚਿਆ ਤੇ ਜਿਵੇਂ ਚਿੰਗਾੜਾ ਮਾਰਦਾ ਹਾਥੀ ਆਪਣੀ ਫੌਜ ਨੂੰ ਮਿੱਝਦਾ ਨੱਸ ਗਿਆ। ਉਹ ਸਾਖੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੱਸਦੇ ਨੇ ਜਿਵੇਂ ਕੇਸਰੀ ਚੰਦ ਜਦੋਂ ਤੁਰਿਆ ਸੀ ਘਰੋਂ ਤੇ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿਰ ਵੱਢ ਕੇ ਤੇ ਇਹ ਭੀਮ ਚੰਦ ਤੇਰੇ ਕੋਲ ਹਾਜ਼ਰ ਕਰਾਂਗਾ। ਉਸ ਰਾਜੇ ਕੇਸਰੀ ਚੰਦ ਦਾ ਜਿਵੇਂ ਭਾਈ ਉਹਦੇ ਸਿੰਘ ਨੇ ਸਿਰ ਵੱਢ ਕੇ ਵਰਸ਼ੇ ਤੇ ਟੰਗ ਕੇ ਅਨੰਦਪੁਰ ਸਾਹਿਬ ਦੇ ਵਿੱਚ ਫੇਰਦਿਆਂ ਹੋਇਆਂ ਮਹੱਲਾ ਕੱਢਦਿਆਂ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਕੀਤਾ। ਉਹ ਵੀ ਸਾਖੀਆਂ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸੁਣਾਉਂਦੇ ਹਨ। ਜਰਨੈਲ ਕਲਗੀਧਰ ਮਹਾਰਾਜ ਨੇ ਤੀਰਾਂ ਦੇ ਨਾਲ ਮਾਰੇ ਉਹ ਸਵੇਰੇ ਬਾਬਾ ਬੰਦਾ ਸਿੰਘ ਬਹਾਦਰ ਬੜੇ ਧਿਆਨ ਦੇ ਨਾਲ ਕੰਨ ਦੇ ਕਰਕੇ ਤੇ ਸਾਰੀਆਂ ਸਾਖੀਆਂ ਸੁਣਦੇ ਨੇ। ਜਿਵੇਂ 8 ਮਹੀਨੇ ਤੋਂ ਵਧੀਕ ਸਮਾਂ ਘੇਰਾ ਪਿਆ ਰਿਹਾ ਜਿਵੇਂ ਸਿੰਘਾਂ ਨੇ ਦਰਖਤਾਂ ਦੇ ਪੱਤੇ ਤੋੜ ਤੋੜ ਕੇ ਖਾ ਕੇ ਗੁਜ਼ਾਰਾ ਕੀਤਾ ਦਰਖਤਾਂ ਦੀਆਂ ਛਿੱਲੜਾਂ ਤੀਕਰ ਖਾ ਗਏ ਮਰੇ ਹੋਏ ਘੋੜਿਆਂ ਦੇ ਉਹਨਾਂ ਦੇ ਸਰੀਰ ਦਾ ਮਾਸ ਤੀਕਰ ਖਾਣਾ ਪਿਆ। ਐਸਾ ਬਿਪਤਾ ਦਾ ਸਮਾਂ ਜੋ ਆਇਆ ਉਹ ਸਾਰਾ ਖੋਲ੍ਹ ਕੇ ਜਦੋਂ ਦੱਸਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਸੁਣ ਰਹੇ ਨੇ ਧਿਆਨ ਦੇ ਨਾਲ ਤੇ ਨਾਲ ਨਾਲ ਜੋਸ਼ ਵੱਧ ਰਿਹਾ ਹੈ ਵੀ ਇਹਨਾਂ ਪਹਾੜੀਆਂ ਨੇ ਤੇ ਬੜੀ ਖੋਡ ਕੀਤੀ ਹੈ ਇਹਨਾਂ ਪਹਾੜੀ ਰਾਜਿਆਂ ਨੇ ਗੁਰੂ ਕਲਗੀਧਰ ਮਹਾਰਾਜ ਦੇ ਨਾਲ ਗੁਰੂ ਘਰ ਦੇ ਨਾਲ ਬੜਾ ਦਰੋਹ ਕਮਾਇਆ ਹੈ। ਇਹ ਸੁਣ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਦਰਸ਼ਨ ਦੀਦਾਰੇ ਕਰਕੇ ਤੇ ਸਾਹਿਬਾਂ ਅੱਗੇ ਅਰਦਾਸ ਕੀਤੀ ਮਹਾਰਾਜ ਜਿਵੇਂ ਸਰਹੰਦ ਫਤਿਹ ਹੋਈ ਹੈ ਇਹਨਾਂ ਪਹਾੜੀਆਂ ਦਾ ਹੰਕਾਰ ਵੀ ਮੈਂ ਨਸ਼ਟ ਕਰ ਦਿਆਂਗਾ ਤੁਹਾਡੀ ਕਿਰਪਾ ਚਾਹੀਦੀ। ਤੇ ਅਨੰਦਪੁਰ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਦੇ ਵਿੱਚ ਅਰਦਾਸ ਸੋਧ ਕੇ ਤੇ 22 ਧਾਰ ਦੀਆਂ ਰਿਆਸਤਾਂ ਵੱਲ ਬਾਬਾ ਬੰਦਾ ਸਿੰਘ ਬਹਾਦਰ ਜੀ ਹੋ ਤੁਰੇ। ਇਤਿਹਾਸਕਾਰ ਲਿਖਦੇ ਆ ਜਦੋਂ ਅਨੰਦਪੁਰ ਸਾਹਿਬ ਪਹੁੰਚੇ ਨੇ ਇੱਥੇ ਦੀਵਾਨ ਸਜਿਆ ਕਿ ਜੰਗ ਦੇ ਵਿੱਚ ਸਿੰਘਾਂ ਸਾਰਿਆਂ ਨੇ ਯੋਗਦਾਨ ਪਾਇਆ ਸੀ ਪਰ ਜਿਵੇਂ ਜਿਵੇਂ ਕਿਸੇ ਦੀ ਕੁਰਬਾਨੀ ਆ ਉਸ ਹਿਸਾਬ ਦੇ ਨਾਲ ਖਾਲਸੇ ਨੇ ਉਹਨਾਂ ਨੂੰ ਮਾਣ ਸਨਮਾਨ ਦਿੱਤਾ ਅਤੇ ਅਨੰਦਪੁਰ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਗਿਆ ਖਾਲਸੇ ਦੀ ਸਹਿਮਤੀ ਨਾਲ। ਉਸ ਵੇਲੇ ਭਰ ਜਵਾਨੀ ਦੀ ਉਮਰ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਦੋਂ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਆਪਣੇ ਜੌਹਰ ਵਿਖਾਏ ਅਤੇ ਕੁਝ ਇਤਿਹਾਸਕਾਰ ਜ਼ਿਕਰ ਕਰਦੇ ਨੇ ਇੱਥੇ ਜੰਗ ਕਰਦਿਆਂ ਹੋਇਆ ਇੱਕ ਸ਼ਸਤਰ ਦਾ ਵਾਰ ਬਾਬਾ ਦੀਪ ਸਿੰਘ ਜੀ ਦੇ ਚਿਹਰੇ ਦੇ ਉੱਤੇ ਵੱਜਾ ਜਿਹਦੇ ਨਾਲ ਇੱਕ ਦੰਦ ਉਹਨਾਂ ਦਾ ਟੁੱਟ ਗਿਆ ਸੀ ਅਤੇ ਬੜੇ ਜੋਸ਼ ਦੇ ਨਾਲ ਇਹਨਾਂ ਨੇ ਜੰਗ ਯੁੱਧ ਕੀਤਾ ਜਿਸ ਜੰਗ ਯੁੱਧ ਦੀ ਬਦੌਲਤ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ। ਇਹੀ ਕਾਰਨ ਹੈ ਵੀ ਜਦੋਂ ਬਾਅਦ ਦੇ ਵਿੱਚ ਜਥੇ ਬਣੇ ਅਤੇ ਜਿਹੜੇ ਤਰਨੇ ਦਲ ਦੇ ਜਥੇ ਬਣੇ ਜਿਨ੍ਹਾਂ ਦੇ ਜਥੇਦਾਰ ਬਾਬਾ ਦੀਪ ਸਿੰਘ ਸੀ ਉਹਨੂੰ ਸ਼ਹੀਦਾਂ ਵਾਲੀ ਮਿਸਲ ਤਾਂ ਕਹਿੰਦੇ ਸਨ ਕਿਉਂਕਿ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਸਾਧ ਸੰਗਤ ਜਦੋਂ ਸਿਰ ਧੜ ਦੇ ਨਾਲੋਂ ਅਲਗ ਹੋਇਆ ਅਤੇ ਹਰਿਮੰਦਰ ਸਾਹਿਬ ਫਿਰ ਵੀ ਤਲੀ 'ਤੇ ਰੱਖ ਕੇ ਗਏ ਉਦੋਂ ਹੀ ਸ਼ਹੀਦ ਨਹੀਂ ਕਿਹਾ ਪੰਥ ਨੇ ਜਦੋਂ 1712 ਦੇ ਵਿੱਚ ਚੱਪੜਚਿੜੀ ਦੇ ਮੈਦਾਨ ਦੇ ਅੰਦਰ ਯੁੱਧ ਹੋਏ ਉਸ ਸਮੇਂ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਸ਼ਹੀਦ ਦਾ ਖਿਤਾਬ ਦਿੱਤਾ ਗਿਆ ਜਿੰਦਾ ਸ਼ਹੀਦ ਹੈ ਕਹਿੰਦੇ ਪੰਥ ਦਾ। ਇੱਥੇ ਦੀਵਾਨ ਦੇ ਵਿੱਚੋਂ ਸਮਾਪਤੀ ਹੋਈ ਨਗਾਰੇ ਵਜੇ ਅਰਦਾਸਾਂ ਸੋਧ ਕੇ ਅਤੇ ਪਹਾੜੀ ਰਾਜਿਆਂ ਵੱਲ ਚੜ੍ਹਾਈ ਕਰ ਦਿੱਤੀ। ਭੀਮ ਚੰਦ ਤਾਂ ਮਰ ਗਿਆ ਏ ਕਲਗੀਧਰ ਦੇ ਤੀਰ ਦੇ ਜ਼ਖਮ ਕਰਕੇ ਹੀ ਮਰਿਆ ਏ ਅਤੇ ਜਿੱਥੇ ਉਹਦੀ ਵੱਡੀ ਰਾਜਧਾਨੀ ਹੈ ਪਹਾੜਾਂ ਦੇ ਵਿੱਚ ਬਿਲਾਸਪੁਰ ਉਹ ਬਿਲਾਸਪੁਰ ਜਿਹੜੀ ਰਾਜਧਾਨੀ ਹੈ ਸਾਰੀ ਖਾਲਸੇ ਨੇ ਲੁੱਟ ਕੇ ਮਾਰ ਕੇ ਵੀਰਾਨ ਕਰ ਦਿੱਤੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਗਏ ਕਹਿਣ ਲੱਗੇ ਕਲਗੀਧਰ ਦਾ ਹੀ ਸਿੱਖ ਹੈ ਨਾ ਉਸੇ ਗੁਰੂ ਦਾ ਹੀ ਹੈ ਨਾ ਜਿਹਦੇ ਨਾਲ ਅਸੀਂ ਦਗੇ ਕਰਕੇ ਅਨੰਦਪੁਰੋਂ ਤੋਰਤਾ ਫਿਰ ਕੀ ਹੋਇਆ। ਪਰ ਜਦੋਂ ਬਾਬਾ ਜੀ ਨੇ ਉੱਥੇ ਜਾ ਕੇ ਜੌਹਰ ਵਿਖਾਏ ਅਤੇ ਬਿਲਾਸਪੁਰ ਰਾਜਧਾਨੀ ਪਹਾੜੀ ਰਾਜਿਆਂ ਤੋਂ ਸਭ ਤੋਂ ਵੱਡੇ ਰਾਜੇ ਦੀ ਵੀਰਾਨ ਕਰ ਦਿੱਤੀ
ਜਿਵੇਂ ਕੋਈ ਉਜੜਿਆ ਥੇ ਹੁੰਦਾ ਏਦਾਂ ਦੀ ਹਾਲਤ ਕਰ ਦਿੱਤੀ ਸਿੰਘਾਂ ਨੇ ਮੀਏ ਰਾਜੇ ਰਾਵ ਕੰਧੇਰੇ ਜਦੋਂ ਇੱਧਰ ਬਾਬਾ ਬੰਦਾ ਸਿੰਘ ਬਹਾਦਰ ਆਏ ਖਾਲਸੇ ਦਲ ਦੇ ਸਮੇਤ ਤੇ ਜਿਹੜੇ ਪਹਾੜਾਂ ਦੇ ਵਿੱਚ ਰਹਿਣ ਵਾਲੇ ਕੁਝ ਮੀਏ ਸਨ ਕੁਝ ਰਾਵ ਸਨ ਕੁਝ ਛੋਟੇ ਮੋਟੇ ਰਾਜੇ ਕੁਝ ਰੰਘੜ ਕੁਝ ਗੁੱਜਰ ਇਹ ਜਿੰਨੇ ਵੀ ਲੋਕ ਨੇ ਇਹਨਾਂ ਦੇ ਸਰਦਾਰ ਜਿਹੜੇ ਹਨ ਇਹ ਸਾਰੇ ਦੌੜ ਕੇ ਆਪੋ ਆਪਣੇ ਇਲਾਕਿਆਂ ਚੋਂ ਤੇ ਇੱਕ ਥਾਂ ਤੇ ਇਕੱਠੇ ਹੋ ਗਏ ਕਹਿੰਦੇ ਵੀ ਸਰਹੰਦ ਮਾਰੀ ਗਈ ਹੈ ਤੁਰਕਾਂ ਦੇ ਬੜੇ ਨਗਰ ਉਜਾੜ ਦਿੱਤੇ ਨੇ ਇਸ ਬੰਦੇ ਨੇ ਤੇ ਆਪਣਾ ਵੀ ਨੁਕਸਾਨ ਨਾ ਕਰੇ ਆਓ ਆਪਾਂ ਸਾਰੇ ਇਕੱਠੇ ਹੋ ਕੇ ਲੜੀਏ ਉਹ ਤਾਂ ਇਕੱਠੇ ਹੋਏ ਆ ਖਾਲਸੇ ਦਾ ਮੁਕਾਬਲਾ ਕਰਨ ਦੇ ਲਈ ਇੱਧਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਖਬਰ ਮਿਲੀ ਵੀ ਜਿੰਨੇ ਵੀ ਇਹ ਗੁਰੂ ਘਰ ਦੇ ਦਰੋਹੀ ਹੈ ਜਿਹੜੇ ਮਹਾਰਾਜ ਸਾਹਿਬ ਦੇ ਸੰਗਤਾਂ ਦੇ ਨਾਲ ਦਰੋਹ ਕਰਦੇ ਰਹੇ ਆ ਇਹ ਸਾਰੇ ਅੱਜ ਇੱਕ ਥਾਂ ਤੇ ਇਕੱਠੇ ਹੋਏ ਆ ਇਹ ਖਬਰ ਬਾਬਾ ਜੀ ਨੂੰ ਕਿਸੇ ਨੇ ਆ ਕੇ ਦਿੱਤੀ ਅੱਜ ਇਸ ਥਾਂ ਦੇ ਉੱਤੇ ਆਪਣੇ ਆਪ ਨੂੰ ਬੜੇ ਚੰਗੇ ਚੰਗੇ ਸਿਆਣੇ ਸਿਆਣੇ ਰਾਜਪੂਤ ਰਜਵਾੜੇ ਖਵਾਉਣ ਵਾਲੇ ਰਾਜੇ ਇੱਕ ਥਾਂ ਤੇ ਇਕੱਠੇ ਹੋਏ ਸਨ ਆ ਗੁਰੂ ਮਹਾਰਾਜ ਸਾਹਿਬ ਜੀ ਦੇ ਨਾਲ ਜਿਹੜਾ ਵੈਰ ਕਮਾਇਆ ਸੀ ਪਹਾੜੀਆਂ ਨੇ ਉਹਦਾ ਬਦਲਾ ਲੈਣ ਦੇ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਅਚਾਨਕ ਹੀ ਸਾਧ ਸੰਗਤ ਇੱਧਰ ਨੂੰ ਤਿਆਰੀ ਕਰਕੇ ਤੇ ਇਹਨਾਂ ਨੂੰ ਜਾ ਘੇਰਿਆ ਇਹ ਪਹਾੜੀਏ ਦੇ ਇਕੱਠੇ ਹੁੰਦੇ ਫਿਰਦੇ ਸਨ ਵੀ ਆਪਾਂ ਇਕੱਠੇ ਹੋ ਕੇ ਤੇ ਬਾਬੇ ਬੰਦਾ ਸਿੰਘ ਬਹਾਦਰ ਦਾ ਮੁਕਾਬਲਾ ਕਰੀਏ ਪਰ ਇਹ ਹਾਲਾਂ ਇਕੱਠੇ ਹੋ ਕੇ ਵਿਉਂਤਾ ਹੀ ਬਣਾ ਰਹੇ ਆ ਤੇ ਗੁਰੂ ਕੇ ਖਾਲਸੇ ਨੇ ਇੱਧਰ ਨੂੰ ਹਮਲਾ ਕਰ ਦਿੱਤਾ ਇਹਨਾਂ ਨੂੰ ਖਬਰ ਹੀ ਨਹੀਂ ਆਉਣ ਦਿੱਤੀ ਪਤਾ ਹੀ ਨਹੀਂ ਲੱਗਣ ਦਿੱਤਾ ਕਹਿੰਦੇ ਨੱਪੇ ਪੈਰੀ ਗੁਰੂ ਕੇ ਸਿੰਘ ਜਾ ਕੇ ਪਹੁੰਚ ਗਏ ਚਾਰ ਸਵੇਰੋਂ ਘੇਰਾ ਪਾ ਲਿਆ ਵੀ ਇਹ ਹੁਣ ਸਾਰੇ ਇੱਕ ਥਾਂ ਦੇ ਦਾਏ ਨੇ ਇਕੱਠੇ ਹੋਏ ਨੇ ਪਹਾੜੀਏ ਇਹ ਕਿਤੇ ਭੱਜ ਕੇ ਨਾ ਜਾਣ ਘੇਰਾ ਘੱਤ ਲਿਆ ਇਹ ਮਿਲ ਕਰਕੇ ਇੱਕ ਥਾਂ ਤੇ ਸਾਰੇ ਬੈਠੇ ਹੋਏ ਰੋਟੀਆਂ ਪਾੜ ਰਹੇ ਸਨ ਭੋਜਨ ਕਰ ਰਹੇ ਸੀ ਆ ਜਿਹੜੇ ਗੁਰੂ ਮਹਾਰਾਜ ਸਾਹਿਬ ਦੇ ਦੁਖੀ ਹਨ ਗੁਰੂ ਦੀਆਂ ਸੰਗਤਾਂ ਦੇ ਵੈਰੀ ਨੇ ਜਿਨ੍ਹਾਂ ਨੇ ਬਹੁਤ ਵੱਡੇ ਪਾਪ ਕਮਾਏ ਨੇ ਰਾਹ ਦੇ ਵਿੱਚ ਲੰਘਦੀਆਂ ਸੰਗਤਾਂ ਨੂੰ ਵੀ ਮਾਰਦੇ ਲੁੱਟਦੇ ਕੁੱਟਦੇ ਰਹੇ ਜਿਸ ਔਰੰਗਜ਼ੇਬ ਦੀ ਗੁਲਾਮੀ ਤੋਂ ਆਜ਼ਾਦੀ ਲੈ ਕੇ ਦਿਆਂਗੇ ਰਵਾਲਸਰ ਸਾਹਿਬ ਵਾਲੇ ਅਸਥਾਨ ਤੇ ਮਹਾਰਾਜ ਨੇ ਇਹਨਾਂ ਸਾਰੇ ਰਾਜਿਆਂ ਦੇ ਨਾਲ ਮਿਲ ਕੇ ਮੀਟਿੰਗ ਕੀਤੀ ਇਹਨਾਂ ਨੇ ਹਾਮੀ ਵੀ ਭਰੀ ਪਰ ਫਿਰ ਮਹਾਰਾਜ ਦੇ ਉੱਤੇ ਹੀ ਹਮਲੇ ਕਰਦੇ ਰਹੇ ਔਰੰਗਜ਼ੇਬ ਦੇ ਨਾਲ ਮਿਲ ਕਰਕੇ ਜਿਨ੍ਹਾਂ ਦੇ ਵੱਡੇ ਵਡੇਰਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਆਜ਼ਾਦ ਕਰਾਇਆ ਉਹ ਫਿਰ ਵੀ ਐਡੇ ਨਿਮਖ ਹਰਾਮੀ ਨਿਕਲੇ ਅਕਿਰਤ ਕਣ ਨਿਕਲੇ ਵੀ ਗੁਰੂ ਘਰ ਦੇ ਉਪਕਾਰਾਂ ਨੂੰ ਇੱਕ ਪਾਸੇ ਰੱਖ ਕੇ ਤੇ ਦਰੋਹ ਕਮਾਉਂਦੇ ਰਹੇ ਵੈਰ ਕਮਾਉਂਦੇ ਰਹੇ ਕਲਗੀ ਧਰਮਾ ਰਾਜ ਸਾਹਿਬ ਦੀਆਂ ਸੰਗਤਾਂ ਨੂੰ ਜਿਹੜੇ ਤੰਗ ਕਰਦੇ ਰਹੇ ਪਾਪੇ ਇਹ ਸਾਰੇ ਕਹਿੰਦੇ ਮਿਲ ਕਰਕੇ ਇੱਕ ਥਾਂ ਤੇ ਬੈਠੇ ਆ ਤੇ ਰੋਟੀਆਂ ਖਾ ਰਹੇ ਸਨ ਜਿਹਨਾਂ ਗੁਰੂ ਘਰ ਦੇ ਦਰੋਹੀਆਂ ਨੇ ਦੋਖੀਆਂ ਨੇ ਵੱਡੇ ਵੱਡੇ ਪਾਪ ਕੀਤੇ ਹਨ ਅਚਾਨਕ ਹੀ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ ਸਿੰਘਾਂ ਨੇ ਜਾ ਉੱਥੇ ਢਾਏ ਇਹਨਾਂ ਦੇ ਜਿਹੜੇ ਸਿਰ ਰੋਡੇ ਮੋਡੇ ਜਾਏ ਸਨ ਉਹ ਨੰਗੇ ਹੀ ਸਿਰੋਂ ਬੈਠੇ ਤੇ ਇਹਨਾਂ ਦੇ ਵਿੱਚ ਇੱਕ ਏਦਾਂ ਦਾ ਨਿਯਮ ਹੈ ਵੀ ਜਦੋਂ ਰੋਟੀ ਖਾਣੀ ਹੈ ਧੋਤੀ ਜੀ ਬੰਨ ਲੈਂਦੇ ਸਨ ਲੱਕੋ ਵੀ ਨੰਗੇ ਤੇ ਸਿਰੋਂ ਵੀ ਨੰਗੇ ਹੋ ਕੇ ਫਿਰ ਰੋਟੀ ਖਾਂਦੇ ਸਨ ਭੋਜਨ ਕਰਦੇ ਸਨ ਇੱਦਾਂ ਦਾ ਇਹ ਪਹਾੜੀਆਂ ਦੇ ਵਿੱਚ ਇਹ ਕੋਈ ਰਿਵਾਜ਼ ਜਿਹਾ ਸੀ ਭਾਵੇਂ ਕਿ ਗੁਰੂ ਕਾ ਖਾਲਸਾ ਜਦੋਂ ਭੋਜਨ ਛਕਦਾ ਏ ਨੰਗੇ ਸਿਰ ਕਦੀ ਵੀ ਸਿੰਘ ਨਹੀਂ ਰਹਿੰਦੇ ਕੰਘਾ ਕਰਨ ਤੋਂ ਬਗੈਰ ਤੇ ਕੇਸ ਜਿਹੜੇ ਹਨ ਉਹਨਾਂ ਦਾ ਕੇਸੀ ਇਸ਼ਨਾਨ ਕਰਾਉਣ ਤੋਂ ਬਗੈਰ ਸਿੰਘ ਦਾ ਸਿਰ ਕਦੀ ਨੰਗਾ ਨਹੀਂ ਹੋਣਾ ਚਾਹੀਦਾ ਭੋਜਨ ਛਕਣ ਲੱਗਿਆ ਵੀ ਸਿਰ ਦੇ ਉੱਤੇ ਦਸਤਾਰ ਹੋਵੇ ਇੱਥੋਂ ਤੀਕਰ ਵੀ ਮੋਢੇ ਵੀ ਜੇ ਨੰਗੇ ਹੋਣ ਸਿੰਘ ਤਾਂ ਵੀ ਭੋਜਨ ਨਹੀਂ ਕਰਦੇ ਆਪਣੇ ਸਰੀਰ ਨੂੰ ਆਪਣੇ ਤਨ ਨੂੰ ਵੀ ਢੱਕਦੇ ਨੇ ਅਤੇ ਆਪਣੇ ਕੇਸਾਂ ਨੂੰ ਆਪਣੇ ਸਿਰ ਨੂੰ ਵੀ ਢੱਕਦੇ ਅਤੇ ਫਿਰ ਅਦਬ ਦੇ ਨਾਲ ਭੋਜਨ ਛਕਦੇ ਹਨ ਪਰ ਇਹਨਾਂ 'ਚ ਰਿਵਾਜ਼ ਸੀ ਵੀ ਇੱਕ ਤਾਂ ਉਹ ਸਿਰ ਘਸੇ ਹਨ ਇਹਨਾਂ ਦੇ
उत्तों नंगे बैठे ने धोतियां जी पाइया ने ते रोटियां पाड़दियां नूं सिंघां ने अचानक ही जाके उत्थे दब लिया। कहिंदे जदों गिण के वेख्या ते 2200 सन, 2200 कुछ पिंडां दे चौधरी जिहड़े गुरु घर दे द्रोही, कुछ छोटे छोटे राणे राजे, कुछ उहनां दे अगे कोई नाल दे मंत्री वजीर कोई सहायक, ਇਹ 2200 ਪਹਾੜੀਆਂ ਨੂੰ ਜਾ ਕੇ ਬਾਬਾ ਬੰਦਾ ਸਿੰਘ ਜੀ ਨੇ ਕਾਬੂ ਕੀਤਾ। ਅੱਜ ਇਹਨਾਂ ਦੇ ਵਿੱਚ ਕਈ ਮੀਏ ਹਨ, ਕਈ ਰਾਜੇ ਨੇ, ਕਈ ਰਾਣੇ ਨੇ, ਕਈ ਰਾਵ ਜਿਨ੍ਹਾਂ ਨੂੰ ਕਿਹਾ ਜਾਂਦਾ ਏ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਜਿਵੇਂ ਜਿਵੇਂ ਕਿਤੇ ਕਿਸੇ ਦਾ ਦੋਸ਼ ਪਤਾ ਲੱਗਾ ਨਾ ਵੀ ਇਹਨੇ ਇੰਨਾ ਪਾਪ ਕੀਤਾ, ਇਹਨੇ ਇੰਨਾ ਕੀਤਾ, ਉਦਾਂ ਉਦਾਂ ਦੀ ਸਜ਼ਾ ਦਿੱਤੀ ਗਈ ਹੈ ਤੇ ਬਹੁਤਿਆਂ ਦੇ ਤਾਂ ਨੱਕ ਹੀ ਵਢਾਏ ਗਏ ਹਨ ਤੇ ਜਿਉਂਦਿਆਂ ਨੂੰ ਚੁੱਕ ਚੁੱਕ ਕੇ ਬਾਲੇ ਕੱਢ ਕੱਢ ਕੇ ਸਿੰਘਾਂ ਨੇ ਵਗਾਹ ਵਗਾਹ ਕੇ ਤੇ ਉਸੇ ਖੂਹ ਦੇ ਵਿੱਚ ਸੁੱਟ ਦਿੱਤੇ ਤੇ ਖੂਹ ਦੇ ਵਿੱਚ ਜਦੋਂ ਡਿੱਗੇ ਆ ਤੇ ਸਿਰ ਤੀਕਰ ਪਾਣੀ ਆਉਣ ਕਰਕੇ ਗੋਤੇ ਖਾ ਖਾ ਕੇ ਡੁੱਬ ਡੁੱਬ ਕੇ ਮਰੇ ਹਨ। ਜਿਹੜੇ ਗੁਰੂ ਕਲਗੀ ਧਰ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੇ ਨਾਲ ਦਰੋਹ ਨਿੰਦਾ ਈਰਖਾ ਦਵੈਸ਼ ਕਰਦੇ ਰਹੇ ਉਹ ਕੀਤੇ ਹੋਏ ਪਾਪ ਦਾ ਇਹਨਾਂ ਨੂੰ ਇਹ ਫਲ ਮਿਲਿਆ ਵੀ ਗੁਰੂ ਕੇ ਖਾਲਸੇ ਨੇ ਲੱਤਾਂ ਬਾਹਾਂ ਤੋਂ ਫੜ ਫੜ ਕੇ ਖਿੱਚ ਕੇ ਧੂ ਧੂ ਕੇ ਖੂਹ ਦੇ ਵਿੱਚ ਸੁੱਟ ਕੇ ਮਾਰ ਦਿੱਤੇ। ਇਸ ਤਰ੍ਹਾਂ ਇਹ ਬਹੁਤ ਇੱਕੇਰਾ ਮਾਰੇ ਗਏ। ਇਹ ਤੋਂ ਇਲਾਵਾ ਵੀ ਹੋਰ ਜਿਹੜੇ ਪਰਬਤ ਵਾਸੀ ਪਹਾੜੀ ਰਾਜੇ ਸਨ ਜਿਨ੍ਹਾਂ ਜਿਨ੍ਹਾਂ ਨੇ ਵੀ ਬਾਬੇ ਬੰਦਾ ਸਿੰਘ ਬਹਾਦਰ ਦਾ ਪਹਾੜਾਂ ਚ ਆਉਣਾ ਸੁਣਿਆ, ਬਾਬਾ ਜੀ ਨੂੰ ਜਿੱਥੇ ਜਿੱਥੇ ਵੀ ਖਬਰ ਹੋਈ ਵੀ ਇਸ ਇਲਾਕੇ ਦੇ ਹਾਕਮਾਂ ਨੇ ਆਹ ਪਾਪ ਕੀਤਾ ਸੀ, ਇਹਨਾਂ ਨੇ ਗੁਰੂ ਘਰ ਦੇ ਨਾਲ ਆਹ ਦਰੋਹ ਕੀਤਾ ਸੀ, ਇਹਨਾਂ ਨੇ ਭੀਮ ਚੰਦ ਤੇ ਔਰੰਗਜ਼ੇਬ ਨਾਲ ਰਲ ਕੇ ਤੇ ਇਹਨਾਂ ਗੁਰੂ ਘਰ ਦਾ ਨੁਕਸਾਨ ਕੀਤਾ। ਜਿੱਧਰ ਦੀ ਕੋਈ ਖਬਰ ਮਿਲਦੀ ਹੈ ਉੱਥੇ ਪਹੁੰਚ ਪਹੁੰਚ ਕੇ ਪਹਾੜੀਆਂ ਨੂੰ ਮਾਰਿਆ ਤੇ ਸਜ਼ਾ ਦਿੱਤੀ। ਜੋ 22 ਧਾਰ ਦੀਆਂ ਰਿਆਸਤਾਂ ਦੇ ਜਿੰਨੇ ਵੀ ਕੋਈ ਸੂਰਵੀਰ ਸਨ ਫੌਜਾਂ ਦੇ ਜਾਂ ਜਿੰਨੇ ਵੀ ਉੱਧਰ ਦੇ ਰਾਜੇ ਰਾਣੇ ਰਾਵ ਚੌਧਰੀ ਨੰਬਰਦਾਰ ਨੇ ਫੜ ਫੜ ਕੇ ਕਹਿੰਦੇ ਵੀ ਮਾਰੇ ਖਾਲਸੇ ਨੇ, ਜਿੱਧਰ ਜਿੱਧਰ ਨੂੰ ਵੀ ਭੱਜ ਕੇ ਗਏ ਤੇ ਮਗਰ ਜਾ ਕੇ ਖੁਰਾ ਖੋਜ ਲੱਭ ਕੇ ਉਥੋਂ ਧੂ ਧੂ ਕੇ ਇਹਨਾਂ ਨੂੰ ਫੜ ਕੇ ਮਾਰਿਆ, ਸਜਾਵਾਂ ਦਿੱਤੀਆਂ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਏਦਾਂ ਦਾ ਪ੍ਰਤਾਪ ਵਿਖਾਇਆ ਤੇ ਜਿਹੜਾ ਚੰਬੇ ਵਾਲਾ ਰਾਜਾ ਸੀ ਨਾ ਸਾਧ ਸੰਗਤ ਜੀ ਇਹ ਬਹੁਤਾ ਹੀ ਡਰ ਗਿਆ। ਇਹਨੇ ਆਖਿਆ ਵੀ ਜੇ ਸੂਬਾ ਸਰਹੰਦ ਨਹੀਂ ਇਹਨਾਂ ਨੇ ਛੱਡਿਆ, ਇਹਨਾਂ ਨੇ 22 ਧਾਰ ਦੀ ਰਿਆਸਤ ਦਾ ਸਭ ਤੋਂ ਵੱਡਾ ਰਾਜਾ ਉਹਦਾ ਸ਼ਹਿਰ ਬਿਲਾਸਪੁਰ ਨਹੀਂ ਛੱਡਿਆ, ਹੋਰ ਕਿੰਨੇ ਨਿੱਕੇ ਮੋਟੇ ਰਾਣੇ ਰਾਵ ਸਭ ਮਾਰ ਦਿੱਤੇ ਹੈ ਤੇ ਮੇਰਾ ਵੀ ਨੁਕਸਾਨ ਕਰਨਗੇ। ਉਹ ਬਾਬਾ ਜੀ ਦਾ ਨਾਮ ਸੁਣ ਕੇ ਹੀ ਡਰ ਗਿਆ। ਉਹਨੇ ਵੇਖਿਆ ਵੀ ਇਹ ਬੰਦਾ ਕੈਸਾ ਆਇਆ ਗੁਰੂ ਦਾ, ਇਹ ਤਾਂ ਜਿੱਧਰ ਨੂੰ ਜਾਂਦਾ ਹੈ ਸਾਰਿਆਂ ਦਾ ਨਾਸ ਹੀ ਕਰੀ ਜਾ ਰਿਹਾ ਏ। ਇਹਨੇ ਕੀ ਕੀਤਾ ਵੀ ਇਸ ਚੰਬੇ ਦੇ ਰਾਜੇ ਦੀ ਸਾਧ ਸੰਗਤ ਜੀ ਇੱਕ ਧੀ ਸੀ ਤੇ ਇਹਨੇ ਇਹ ਵਿਚਾਰ ਕਰਕੇ ਵੀ ਇਹ ਜਿਹੜਾ ਮੈਂ ਡੋਲਾ ਹੈ ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਅੱਗੇ ਪੇਸ਼ ਕਰ ਦਵਾਂ। ਸੋ ਇਸ ਤਰ੍ਹਾਂ ਵਿਚਾਰ ਕਰਕੇ ਆਪਣੀ ਧੀ ਨੂੰ ਡੋਲੇ ਦੇ ਵਿੱਚ ਬਿਠਾ ਕਰਕੇ ਇੱਕ ਪਾਲਕੀ ਦੇ ਵਿੱਚ ਚੰਬੇ ਦੇ ਰਾਜੇ ਨੇ ਸਵਾਰ ਕੀਤਾ ਤੇ ਨਾਲ ਕੁਝ ਸਖੀਆਂ ਸਹੇਲੀਆਂ ਭੇਜੀਆਂ ਨੇ ਵੀ ਤੁਸੀਂ ਜਾਓ ਤੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਜਾਵੋ। ਇਹਨਾਂ ਪਹਾੜੀਆਂ ਦਾ ਕਿਰਦਾਰ ਇੱਦਾਂ ਦਾ ਹੀ ਸੀ, ਇਹ ਜਿੰਨੇ ਵੀ ਰਾਜਪੂਤ ਸਨ ਰਾਜਸਥਾਨ ਦੇ, ਰਾਜਪੂਤ ਰਾਜੇ ਰਜਵਾੜੇ ਹੋਰ ਇਲਾਕਿਆਂ ਦੇ, ਜਦੋਂ ਕਿਤੇ ਔਰੰਗਜ਼ੇਬ ਜਾਂ ਉਹਦੀਆਂ ਫੌਜਾਂ ਚੜ੍ਹ ਕੇ ਆਉਂਦੀਆਂ ਤੇ ਉਹਦੇ ਨਾਲ ਲੜਨ ਦੀ ਬਜਾਏ ਬਹੁਤੇ ਰਾਜੇ ਰਾਣੇ ਆਪਣੀਆਂ ਧੀਆਂ ਦੇ ਡੋਲੇ ਪੇਸ਼ ਕਰ ਦਿੰਦੇ ਸਨ ਵੀ ਇਹਨਾਂ ਦੇ ਨਾਲ ਤੁਸੀਂ ਵਿਆਹ ਕਰਾ ਲਓ ਤੇ ਅਸੀਂ ਤੁਹਾਡੇ ਨਾਲ ਹਾਂ, ਸਾਨੂੰ ਕੁਝ ਕਿਹੋ ਨਾ। ਇੱਦਾਂ ਚੰਬੇ ਦੇ ਰਾਜੇ ਨੇ ਕੀਤਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਤਾਪ ਵੇਖਿਆ
इसने अपनी एक धी का डोला पेश किया भेजा है। इस ढंग के नाल जिथे बाबा बंदा सिंह बहादुर का डेरा है उसे लैके पहुंचे हैं। जो बाबा बंदा सिंह बहादुर दे कोल सुनेहा आया जिहड़ा कलगी धर्म महाराज का वचन सी ना वह भुल गया। महाराज ने कहा सी भी हुण ता जिंदगी बाबा बंदा सिंह तू विआह नहीं करवाउणा, जे इन्ना चिर इत्थे रहा है तू विआह तो बगैर बिहंगम रहा है तो पिछली उम्र के जाके कालख नहीं खटनी, जे गृहस्थी बनना सी तां पहली उम्र दे विच बनदा। इस करके महाराज ने हदायत करके कलगीधर जी ने तोरिया, पर इत्थे थोड़ी ढलियाई आ गई। बाबा बंदा सिंह बहादुर कलगीधर जी का वचन विसार बैठे, कहिंदे भी इहो जिहा है माया का मोह पिया, माया ही है रुपइया के रूप के विच, राज के रूप के विच, सुंदरता के रूप के विच, काम के रूप के विच माया सारिआं नूं हर लैंदी आ। जिहड़ा कहिंदे भी बिहंगम पुणा सी उह छड्ड दित्ता, अपना किया होया जिहड़ा प्राण सी महाराज गुरु कलगीधर साहिब जी दे नाल ओनू भुला दिता, अपना मरना भुला दिता भी एक दिन तो संसार तो चले जाना है। सो इस तरह कहिंदे भी चढ़ मन मस हिंडोले झूला, अपनी मन मर्जी के पंगूड़े उत्ते बाबा जी चढ़ गए। इन्हां को रहा नहीं गया, तो जो चंबे के राजे ने सुनेहा भेजा भी ये मेरी लड़की है तो ये नाल तुसीं विआह करा लो, तो बंदा सिंह बहादुर ने उस वेले उहदा डोला प्रवान कर लिया। भावें कि उस वेले सिंघां ने मना किया, बाबा विनोद सिंह आदिक ने आखिया भी महाराज ने तैनू कहा भी तू इस तरह ही हुण तैयार पर तैयार रह, जस सद कायम रह, भी हुण पिछली उम्र दे विच विआह ना कराई, पर वह बचन ना मन के ते बाबा बंदा सिंह बहादुर जी ने विआह करा लिया। कहिंदे भी इदां दी कोई खेड वरती है भी महाराज साहिब दे वचन जिहड़े ने उहनां तों थोड़ा जिहा ढिल्लापण आ गया। इस तरह ये चंबे दे राजी दी जिहड़ी धी सी इसे करके ज्यादा जिहड़ा समां है ना बाबा बंदा सिंह बहादुर जी ने इधर पहाड़ी रियासतां दे विच चंबे इलाके दे विच इहदी राजधानी दे इर्द गिर्द बतीत कीता। राजे दी धी दे नाल विआह हो गया, पर फिर भी आला महाराज साहिब जी का प्रताप हैगा है। सतगुरां कहा सी सहीजे सहीजे प्रताप घटन जरूर लग पवेगा। जिन्हें भी बाई धार दे रियासतां दे पहाड़ी राजे ने उन्हां सारिआं दे उत्ते अपना हल्ला कीता। जिहड़ा भी अगे आ के अड़िया उहदे नाल जंग युद्ध खालसे ने किया, ते जिहड़ा दे भज गया उहदी जान बच गई, जिहड़ा सिंघां दे अगे अड़ गया उहदा नाश हो गया। इदां आकी तों आकी जिहड़े राजे सन जिहड़े किलिआं दे विच बैठे हंकारे सन उन्हां सारिआं दे किले तोड़दे उन्हां दा आकी पुणा भन दित्ता। इस तरह साध संगत जी बाबा बंदा सिंह बहादुर ने पहाड़ी राजिआं दे उत्ते हमले करके ते पहाड़ियां नूं सारिआं नूं अपने वश कीता है, कुछ नूं बख्श दित्ता है जिवें चंबे दा राजा है, ते कईआं नूं मार के मुकाया ते फिर पहाड़ां वल्लों पछाण हटे हन। जिन्हें भी पहाड़ ने उन्हां दी सैल करदिआं होइआं पहाड़ां दे विच विचरदिआं होइआं जा रहे ने, आ फिर पहाड़ां दे विचों होंदिआं होइआं ते बार बार निकल आए जिथे सतलुज दरिया है। कहिंदे बड़ी खुशी दे नाल बहुता चा बहुता उत्साह करदिआं होइआं सतलुज दरिया पार करके ते पदरे इलाके दे विच आए ने, पहाड़ा तो हेठा उतर के दरिया पार किया। जो सतलुज दरिया पार किया दुआबे की धरती दे विच आ प्रवेश किया, दुआबे दे विच भी कई हाकमां दे जिहड़े नगर सन जिथे जिथे खबर मिली है भी ये जिहड़े गुरु घर दे नाल गुरु दीआं संगतां नाल वैर करदे रहे है
ਉਹ ਦੁਆਬੇ ਦੇ ਇਲਾਕੇ ਦੇ ਨਗਰਾਂ ਦੇ ਵਿੱਚ ਜੋ ਜੋ ਵੀ ਅੱਗੇ ਆਇਆ ਉਹਨਾਂ ਸਾਰਿਆਂ ਨੂੰ ਲੁੱਟਿਆ ਮਾਰਿਆ ਕੁੱਟਿਆ ਖਾਲਸੇ ਨੇ। ਕਹਿੰਦੇ ਬਹੁਤੀ ਧੂਮ ਚਾਉਂਦਿਆਂ ਹੋਇਆ ਬੜੇ ਜ਼ੋਰ ਸ਼ੋਰ ਦੇ ਨਾਲ ਗੁਰੂ ਕਾ ਖਾਲਸਾ ਇੱਧਰ ਦੁਆਬੇ ਵਿੱਚ ਵਿਚਰ ਰਿਹਾ ਏ। ਤੇ ਚੱਲਦਿਆਂ ਚੱਲਦਿਆਂ ਜਲੰਧਰਪੁਰੀ ਦਾ ਜਿਹੜਾ ਕੋਈ ਸੂਬਾ ਸੀ ਤੁਰਕ ਸੀ, ਇਹਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਵੀ ਜਿਹੜਾ ਜਲੰਧਰ ਦਾ ਸੂਬਾ, ਇਹਨਾਂ ਦੇ ਕੋਈ ਵੱਡਿਆਂ ਵਡੇਰਿਆਂ ਨੇ ਮਹਾਰਾਜ ਸਾਹਿਬ ਦੇ ਉੱਤੇ ਵਧੀਕੀ ਕੀਤੀ। ਕਰਤਾਰਪੁਰ ਸਾਹਿਬ ਦਾ ਯੁੱਧ ਹੋਇਆ, ਜਿਸ ਕਰਕੇ ਗੁਰੂ ਘਰ ਦੇ ਪਹਿਲਾਂ ਤੋਂ ਹੀ ਇਹ ਦੁਖੀ ਸਨ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵੀ ਜਿੰਨੀ ਵਾਰ ਫੌਜਾਂ ਚੜ੍ਹ ਕੇ ਜਾਂਦੀਆਂ ਰਹੀਆਂ, ਉੱਥੇ ਜਿੱਥੇ ਬਾਕੀ ਸੂਬੇ ਆਉਂਦੇ ਸੀ ਉੱਥੇ ਜਲੰਧਰ ਦਾ ਸੂਬਾ ਵੀ ਫੌਜ ਲੈ ਕੇ ਆਉਂਦਾ। ਹੁਣ ਇਹਨੂੰ ਸੋਧਾ ਲਾਉਣ ਦੇ ਵਾਸਤੇ ਬਾਬਾ ਬੰਦਾ ਸਿੰਘ ਜੀ ਇੱਥੇ ਪਹੁੰਚੇ ਹਨ। ਜਦੋਂ ਜਲੰਧਰ ਪਹੁੰਚੇ ਤੇ ਇੱਥੇ ਜੋ ਵੀ ਹਾਕਮ ਅੱਗੇ ਆਇਆ ਉਹਨਾਂ ਸਾਰਿਆਂ ਨੂੰ ਕੁੱਟਿਆ ਮਾਰਿਆ ਸਜ਼ਾ ਦਿੱਤੀ ਤੇ ਸਭ ਕੁਝ ਇਹਨਾਂ ਦਾ ਆਪਣੇ ਕਬਜ਼ੇ 'ਚ ਕਰ ਲਿਆ। ਹੋਰ ਵੀ ਕਹਿੰਦੇ ਵੀ ਜਿਹੜੇ ਭਾਰੇ ਭਾਰੇ ਸ਼ਹਿਰ ਨੇ ਜਿਵੇਂ ਗੜ੍ਹ ਸ਼ੰਕਰ ਹੋਇਆ, ਨਵਾਂ ਸ਼ਹਿਰ ਹੋਇਆ, ਰਾਹੋਂ ਹੋਇਆ, ਇਹ ਜਿੰਨੇ ਵੀ ਇਲਾਕੇ ਹਨ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਸੋਧਾ ਲਾਇਆ ਏ। ਅੱਜ ਉਹ ਇਹਨਾਂ ਦੇ ਨਾਲ ਖਾਲਸਾਈ ਫੌਜ ਹੈ, ਜਿੱਧਰ ਨੂੰ ਵੀ ਜਾਂਦੇ ਹਨ ਉਹਨਾਂ ਹਾਕਮਾਂ ਨੂੰ ਸੋਧਾ ਲਾਉਂਦੇ ਆ, ਸਜ਼ਾ ਦਿੰਦੇ ਹੋਇਆ ਤੇ ਸਾਰਾ ਮਾਮਲਾ ਆਪਣੇ ਖਜ਼ਾਨੇ 'ਚ ਪਾਉਂਦੇ ਹੋਇਆ ਜਾ ਰਹੇ ਨੇ। ਜਿਹੜੀ ਵੀ ਕੋਈ ਤੁਰਕਾਂ ਦੀ ਫੌਜ ਖਾਲਸੇ ਦੇ ਨਾਲ ਮੁਕਾਬਲਾ ਕਰਨ ਦੇ ਲਈ ਆਉਂਦੀ ਸਨਮੁਖ, ਉਹਨਾਂ ਸਾਰਿਆਂ ਨੂੰ ਕਹਿੰਦੇ ਵੀ ਮਹਾਰਾਜ ਸਾਹਿਬ ਜੀ ਦਾ ਬੰਦਾ ਸੰਘਰ ਘਾਲ ਤੁਰਤ ਬਿਨ ਸਾਹਿਬ ਹੈ, ਜੰਗ ਕਰਕੇ ਤੇ ਝੱਟ ਹੀ ਨਾਸ ਕਰ ਦਿੰਦੇ ਆ। ਗੱਲ ਕੀ ਵੀ ਜਿਹੜਾ ਵੀ ਚੜ੍ਹ ਕੇ ਆਉਂਦਾ ਏ ਉਹ ਕੋਈ ਵੀ ਖਾਲਸੇ ਦੇ ਅੱਗੇ ਅੜ ਨਹੀਂ ਸਕਿਆ, ਐਸੀ ਇਹਨਾਂ ਦੀ ਹਾਲਤ ਕੀਤੀ। ਹਾਲਾਂਕਿ ਬਾਬਾ ਬੰਦਾ ਸਿੰਘ ਜੀ ਦਾ ਜਿਹੜਾ ਹਾਲ ਹੈ ਇਹਦੇ ਵਿੱਚ ਸੰਖੇਪ ਆ ਰਿਹਾ, ਕਿਉਂਕਿ ਕਵੀ ਸੰਤੋਖ ਸਿੰਘ ਜੀ ਨੇ ਗੁਰ ਇਤਿਹਾਸ ਲਿਖਿਆ ਹੈ, ਜਿਹੜਾ ਸਿੱਖ ਇਤਿਹਾਸ ਹੈ ਖਾਲਸਾ ਇਤਿਹਾਸ ਉਹ ਰਤਨ ਸਿੰਘ ਜੀ ਭੰਗੂ ਨੇ ਲਿਖਿਆ ਹੈ ਸਾਧ ਸੰਗਤ। ਉਹਦੇ ਵਿੱਚ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਕੱਲਾ ਇਕੱਲਾ ਸ਼ਹਿਰ ਜਿੱਤਿਆ, ਇਕੱਲੇ ਇਕੱਲੇ ਹਾਕਮ ਨੂੰ ਸਜ਼ਾ ਦਿੱਤੀ, ਉਹਦੇ ਵਿੱਚ ਵਿਸਥਾਰ ਦੇ ਨਾਲ ਲਿਖਿਆ ਏ। ਮਹਾਰਾਜ ਨੇ ਕਿਰਪਾ ਕੀਤੀ ਜੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਕਥਾ ਦੀ ਆਪਾਂ ਹਾਜ਼ਰੀ ਭਰਾਂਗੇ, ਜਿਹਦੇ ਵਿੱਚ ਖਾਲਸੇ ਦੇ ਕਿਵੇਂ ਮੱਲਾਂ ਮਾਰੀਆਂ ਉਹਦੇ ਸਾਰੇ ਪ੍ਰਸੰਗ ਹਨ। ਇੱਥੇ ਕਵੀ ਜੀ ਸੰਖੇਪ ਦੱਸ ਰਹੇ ਨੇ ਵੀ ਜਲੰਧਰ ਦੇ ਸੂਬੇ ਨੂੰ ਗੜ੍ਹ ਸ਼ੰਕਰ ਅਤੇ ਫਿਰ ਨਵਾਂ ਸ਼ਹਿਰ ਰਾਹੋਂ ਆਦਿਕ ਹੋਰ ਇਲਾਕਿਆਂ ਨੂੰ ਸੋਧਾ ਲਾਇਆ, ਜਿਹੜਾ ਵੀ ਕੋਈ ਅੱਗੇ ਆਇਆ ਸਿੰਘਾਂ ਨੇ ਝੱਟ ਹੀ ਨਾਸ਼ ਕਰ ਦਿੱਤਾ। ਫਿਰ ਮਾਝਾ ਦੇਸ਼ ਜਿਹੜਾ ਏ ਦੁਆਬ ਬਿਆਸ ਦਰਿਆ ਨੂੰ ਟੱਪ ਕੇ ਤੇ ਮਾਝੇ ਦੇਸ਼ ਵਿੱਚ ਆ ਗਏ। ਇੱਥੇ ਵੱਡੇ ਵੱਡੇ ਜਿਹੜੇ ਕੋਈ ਮਾਝੇ ਦੇ ਇਲਾਕੇ ਦੇ ਵਿੱਚ ਸ਼ਹਿਰ ਸਨ, ਖਾਸ ਕਰਕੇ ਇੱਧਰ ਬਟਾਲਾ ਗੁਰਦਾਸਪੁਰ ਦਾ ਇਲਾਕਾ ਜਿੱਤਿਆ, ਜਿਸ ਸ਼ਹਿਰ ਦਾ ਨਾਮ ਬਟਾਲਾ ਏ ਤੇ ਜਿਹੜਾ ਮੁਸਲਮਾਨ ਤੁਰਕਾਂ ਹਾਕਮਾਂ ਦਾ ਵੱਡਾ ਗੜ੍ਹ ਹੁੰਦਾ ਸੀ ਉਸ ਵੇਲੇ। ਇੱਥੇ ਵੀ ਬਾਬਾ ਜੀ ਨੇ ਹਮਲਾ ਕੀਤਾ ਖਾਲਸੇ ਨੇ ਤੇ ਇੱਥੋਂ ਦੇ ਹਾਕਮਾਂ ਨੂੰ ਸੋਧਾ ਲਾ ਕੇ ਜੋ ਕੁਝ ਵੀ ਇਹਨਾਂ ਨੇ ਧਨ ਇਕੱਠਾ ਕੀਤਾ ਸੀ ਸਾਰਾ ਖੋਹ ਕੇ ਖਾਲਸੇ ਨੇ ਖਜ਼ਾਨੇ 'ਚ ਪਾ ਲਿਆ। ਇੱਥੋਂ ਚੱਲਦਿਆਂ ਹੋਇਆ ਲਾਹੌਰ ਜਿਹੜਾ ਉਸ ਵੇਲੇ ਮਨ ਨੂੰ ਰਾਜਧਾਨੀ ਸੀ ਪੰਜਾਬ ਦੀ, ਲਾਹੌਰ ਵਰਗੇ ਵੱਡੇ ਵੱਡੇ ਸ਼ਹਿਰ ਜਿੰਨੇ ਹਨ ਜੋ ਵੀ ਕਸ਼ਮੀਰ ਤੀਕਰ ਜੰਮੂ ਦਾ ਇਲਾਕਾ ਏ, ਜਿੱਥੇ ਜਿੱਥੇ ਵੀ ਤੁਰਕਾਂ ਦਾ ਬਹੁਤਾ ਜ਼ੋਰ ਹੈ, ਜਿੱਥੇ ਪਤਾ ਲੱਗਦਾ ਹੈ ਵੀ ਤੁਰਕਾਂ ਦੀ ਬਹੁਤੀ ਤਾਕਤ ਹੈ, ਲੱਖਾਂ ਦੀ ਗਿਣਤੀ ਦੇ ਵਿੱਚ ਜਿੱਥੇ ਫੌਜਾਂ ਇਕੱਠੀਆਂ ਹੋਈਆਂ ਉੱਥੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਹਮਲਾ ਕਰਦੇ, ਤੇ ਭਾਵੇਂ ਸਾਹਮਣੇ ਜਿੰਨੀ ਮਰਜ਼ੀ ਫੌਜ ਆ ਜਾਂਦੀ ਉਹਦੇ ਨਾਲ ਲੜਨ ਦੇ ਵਾਰ ਉਸੇ ਵੇਲੇ ਤਿਆਰ ਹੋ ਜਾਂਦੇ। ਮਾਮਲਾ ਬਹੁਤਾ ਹੀ ਤਗੜਾ ਹੋਇਆ ਸੀ, ਜੰਗ ਖਾਲਸੇ ਦਾ ਬਹੁਤਾ ਹੀ ਮਜ਼ਿਆ ਸੀ ਘਮਸਾਣ ਦਾ। ਕਿੱਥੋਂ ਤੀਕਰ ਮੈਂ ਬਿਆਨ ਕਰਕੇ ਦੱਸਾਂ ਵੀ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜਿਹੜੀ ਲੜਾਈ ਮਚੀ ਸੀ, ਜਿਵੇਂ ਸਰਹੰਦ ਦੇ ਵਿੱਚ ਜਾ ਕੇ ਸਿੰਘਾਂ ਨੇ ਹੱਲੇ ਕੀਤੇ,
जिवें लाहौर तीकर बटाले शहर थानी जांदे होया हले कीते ओ कित्थों तई बयां करा तुरकाना मारे हो समझाई। बस गल की है भी जिथे किथे भी तुरकां दा जोर सुनिया उथे पहुंच के उहनां दा जोर घटाया तुरकां नूं मारिया। ते जिहड़े शहर नूं जितदे सन ना बाबा बंदा सिंह बहादुर उथे इक चौंकी बना दिंदे इक ठाणा बना दिंदे ते ओ ठाणे दे विच किसे सिंह नूं छड दिंदे भी तूं इत्थे रह के ते इलाके दे जिहड़े लोक हन उहनां दे झगड़े मुकाउणे ने उहनां दी मदद करनी आ। जिहड़े तुरक आनंदपुर साहिब जा जा के लड़दे रहे गुरु गोबिंद सिंह महाराज जी दे नाल ओ सारिआं नूं कहिंदे भी हल्ला कर करके जंग कर करके खत्म कर दित्ता। जिहदा भी पता लगा ना भी आह भी आनंदपुर नूं घेरा पाउण लई आया सी आह भी आया ਇੱਥੋਂ ਦਾ ਸੂਬਾ ਆ ਉੱਥੋਂ ਦਾ ਆਇਆ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਜਾ ਕੇ ਨਾਸ਼ ਕਰ ਦਿੱਤਾ। ਲਾਹੌਰ ਸ਼ਹਿਰ ਦਾ ਜਿਹੜਾ ਸੂਬਾ ਸੀ ਨਾ ਜ਼ਬਰਦਸਤ ਖਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਹਦੇ ਨਾਲ ਲੜ ਕੇ ਵੀ ਇਹਨੂੰ ਵੀ ਨਾਸ਼ ਕਰ ਦਿੱਤਾ। ਲਾਹੌਰ ਤੇ ਵੀ ਖਾਲਸੇ ਦੇ ਝੰਡੇ ਝੂਲ ਉੱਠੇ। ਗੱਲ ਕੀ ਆ ਹੋਰ ਵੀ ਜਿਹੜੇ ਫੌਜਾਂ ਦੇ ਉਮਰਾਵ ਜਿਹੜੇ ਅਹਿਲਕਾਰ ਆਫਿਸਰ ਸਨ ਘੇਰ ਘੇਰ ਕੇ ਸਿੰਘਾਂ ਨੇ ਵਾਰ ਕਰ ਕਰਕੇ ਮਾਰ ਦਿੱਤੇ ਹਨ। ਕਹੂੰ ਨਾ ਵਿਜੈ ਪਾਏ ਤੁਰਕਾਨਾ। ਸਾਧ ਸੰਗਤ ਜੀ ਜਿੰਨੀਆਂ ਵੀ ਜੰਗਾਂ ਹੋਈਆਂ ਨਾ ਬਾਬਾ ਬੰਦਾ ਸਿੰਘ ਬਹਾਦਰ ਦੇ ਅਗਵਾਈ ਵਿੱਚ ਖਾਲਸਾ ਦਲ ਨੇ ਜਿੰਨੇ ਵੀ ਯੁੱਧ ਕੀਤੇ ਤੁਰਕ ਜਾਂ ਤਾਂ ਇਹ ਚੜ੍ਹ ਕੇ ਜਾਂਦੇ ਰਹੇ ਜਾਂ ਤੁਰਕ ਆਉਂਦੇ ਰਹੇ ਪਰ ਉਹਦੇ ਵਿੱਚ ਤੁਰਕਾਂ ਦੀ ਕਿਤੇ ਜਿੱਤ ਨਹੀਂ ਹੋਈ। ਖਾਲਸੇ ਦੇ ਹਾਥੀ ਮੈਦਾਨ ਲਗਾ ਜਿੱਥੇ ਜਿੱਥੇ ਵੀ ਤੁਰਕ ਖਾਲਸੇ ਦੇ ਨਾਲ ਲੜੇ ਆ ਉੱਥੇ ਉੱਥੇ ਹੀ ਉਹਨਾਂ ਦਾ ਨਾਸ਼ ਹੋਇਆ। ਗੁਰ ਤੀਰਨ ਕੋ ਅਧਿਕ ਪ੍ਰਤਾਪੂ। ਕਿਉਂ ਹਾਰ ਹੋਈ ਹੈ ਤੁਰਕਾਂ ਦੀ? ਕਿਉਂਕਿ ਜਿਹੜੇ ਕਲਗੀ ਧਰਮਾਂ ਰਾਜ ਨੇ ਤੀਰ ਬਖਸ਼ੇ ਨੇ ਨਾ ਪੰਜ ਤੀਰ ਉਹਨਾਂ ਦਾ ਕਹਿੰਦੇ ਬਹੁਤਾ ਹੀ ਤਗੜਾ ਪ੍ਰਤਾਪ ਹੈ। ਜਿਹਨਾਂ ਤੀਰਾਂ ਦੇ ਨਾਲ ਲੱਖਾਂ ਹੀ ਜਿਹੜੇ ਵੈਰੀ ਹਨ ਉਹਨਾਂ ਦਾ ਨਾਸ਼ ਹੋ ਗਿਆ। ਲੱਖਾਂ ਵੈਰੀ ਜਿਹੜੇ ਗੁਰੂ ਕਲਗੀ ਧਰ ਮਹਾਰਾਜ ਦੇ ਬਖਸ਼ੇ ਤੀਰਾਂ ਕਰਕੇ ਮਾਰੇ ਗਏ ਇਹ ਬਾਬਾ ਬੰਦਾ ਸਿੰਘ ਜੀ ਬਹਾਦਰ ਖਾਲਸਾਈ ਫੌਜਾਂ ਦੇ ਨਾਲ ਤੁਰਕਾਂ ਨੂੰ ਸੋਧ ਰਹੇ ਨੇ। ਸੰਖੇਪ ਟੂ ਦੀ ਪੁਆਇੰਟ ਜਿਹੜੀ ਕਵੀ ਜੀ ਨੇ ਸਾਖੀ ਲਿਖੀ ਹੈ ਵੀ ਜਿਵੇਂ ਜਾ ਕੇ ਉਹ ਲਾਹੌਰ ਦਾ ਸੂਬਾ ਸੋਧਿਆ, ਜਿਵੇਂ ਜੰਮੂ ਤੀਕਰ ਦੇ ਰਾਜਿਆਂ ਨੂੰ ਸਜਾਵਾਂ ਦਿੱਤੀਆਂ, ਜਿਵੇਂ ਪਹਾੜੀਆਂ ਨੂੰ ਸੋਧਾ ਲਾਇਆ। ਗੱਲ ਕੀ ਵੀ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਕੇ ਖਾਲਸੇ ਦੇ ਨਾਲ ਦਰੋਹ ਕਮਾਇਆ ਸੀ, ਕਲਗੀ ਧਰ ਮਹਾਰਾਜ ਸਾਹਿਬ ਜਿਹੜੀ ਗਰਾਊਂਡ ਤਿਆਰ ਕਰ ਗਏ ਨੇ ਨਾ, ਜਿਹੜਾ ਖਾਲਸਾ ਤਿਆਰ ਕਰ ਗਏ ਹਨ, ਜਿਹੜੀ ਖਾਲਸੇ ਸਪਿਰਿਟ ਭਰ ਦਿੱਤੀ ਮਹਾਰਾਜ ਸਾਹਿਬ ਨੇ, ਉਸੇ ਤਾਕਤ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਹ ਮੱਲਾਂ ਮਾਰੀਆਂ ਹਨ। ਹੋਰ ਵੀ ਅੱਗੇ ਪ੍ਰਸੰਗ ਆਉਣਗੇ ਜਿਨ੍ਹਾਂ ਦੀ ਵਿਚਾਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ। ਜਿਵੇਂ ਕਿ ਕਥਾ ਦੇ ਆਰੰਭ ਦੇ ਵਿੱਚ ਵੀ ਦੱਸਿਆ ਸੀ ਵੀ ਕੱਲ੍ਹ ਨੂੰ ਅੱਜ ਰਾਤ 12 ਵਜੇ ਤੋਂ ਬਾਅਦ ਜਿਹੜਾ ਹੈ ਉਹ ਖਾਲਸੇ ਦੇ ਕੈਲੰਡਰ ਸਿੱਖਾਂ ਦੀ ਜੰਤਰੀ ਦੇ ਮੁਤਾਬਕ ਨਵਾਂ ਸਾਲ ਆਰੰਭ ਹੋ ਜਾਵੇਗਾ। ਚੇਤ ਮਹੀਨੇ ਦੀ ਸੰਗਰਾਂਦ ਜਦੋਂ ਚੜ੍ਹਦੀ ਹੈ, ਚੇਤ ਦੀ ਸੰਗਰਾਂਦ ਦੇ ਨਾਲ ਹੀ ਸਾਧ ਸੰਗਤ ਦੇਸੀ ਮਹੀਨੇ ਦਾ ਨਵਾਂ ਸਾਲ ਪ੍ਰਾਰੰਭ ਹੋ ਜਾਂਦਾ ਹੈ। ਮਨੁੱਖੀ ਜੀਵਨ ਦੇ ਵਿੱਚ ਚੱਲਣ ਦੇ ਵਾਸਤੇ ਅਸੀਂ ਆਪਣੀ ਸਹੂਲਤ ਦੇ ਲਈ ਜਦੋਂ ਦਾ ਸੰਸਾਰ ਬਣਿਆ ਹੈ ਕੁਝ ਨਾ ਕੁਝ ਨਿਸ਼ਾਨੀਆਂ ਰੱਖੀਆਂ ਨੇ ਸਾਰਿਆਂ ਨੇ। ਜਿਵੇਂ ਵਾਰ ਬਣੇ ਹਨ ਸੋਮਵਾਰ ਤੋਂ ਲੈ ਕੇ ਐਤਵਾਰ ਤੀਕਰ ਇਹ ਦਿਨਾਂ ਦੀਆਂ ਨਿਸ਼ਾਨਦੇਹੀਆਂ ਕਰ ਲਈਆਂ ਵੀ ਅੱਜ ਫਲਾਨਾ ਦੇਣ ਹੈ ਅਤੇ ਇਹ ਦਿਨ ਸਾਡੇ ਗ੍ਰਸਤ ਦੇ ਸੰਸਾਰ ਦੇ ਕੰਮ ਕਾਜ ਚਲਾਉਣ ਦੇ ਵਿੱਚ ਸਹਾਈ ਹੁੰਦੇ ਨੇ। ਅਸੀਂ ਕੋਈ ਕੰਮ ਕਰਨਾ ਹੋਵੇ ਉਹਨੂੰ ਚੇਤਾ ਰੱਖਣ ਵਿੱਚ ਸਹਾਈ ਹੁੰਦੇ ਨੇ। ਜਿਵੇਂ ਵਾਰ ਬਣੇ ਥਿੱਤਾਂ ਬਣੀਆਂ, ਇਸੇ ਢੰਗ ਦੇ ਨਾਲ ਸਾਧ ਸੰਗਤ ਜੀ ਜਿਵੇਂ ਅੰਗਰੇਜ਼ੀ ਕੈਲੰਡਰ ਆਇਆ, ਅੰਗਰੇਜ਼ੀ ਕੈਲੰਡਰ ਦੇ ਹਿਸਾਬ ਦੇ ਨਾਲ ਜਿਹੜੇ ਕੰਮ ਕਰਦੇ ਹੈ ਉਹਦੇ ਵਿੱਚ ਲਿਖਿਆ ਹੁੰਦਾ ਵੀ ਆ 1 ਤਰੀਕ 2 ਤਰੀਕ ਅਤੇ ਕੋਈ ਕੰਮ ਕਰਨਾ ਹੋਵੇ ਵੀ ਅਸੀਂ ਇੰਨੀ ਤਰੀਕ ਨੂੰ ਅਤੇ ਫਲਾਨੇ ਵਾਰ ਨੂੰ ਕਾਰਜ ਕਰਾਂਗੇ। ਇਹ ਸਾਰੀਆਂ ਸਾਡੇ ਸਹੂਲਤ ਦੇ ਵਾਸਤੇ ਇੱਕ ਨਿਸ਼ਾਨੀਆਂ ਬਣੀਆਂ ਨੇ।
दुनिया की हर एक कौम का एक अपना कैलेंडर है, हर एक का अपना कैलेंडर है, अपने हिसाब के नाल उस मुताबक चलते हैं। हिंदुस्तान दे विच भावें कि बिक्रमी संवत सब तो पुराना है, पर सारे हिंदुस्तान च बिक्रमी कैलेंडर नहीं लागू। जदों दिवाली का दिन होंदा है उस तो अगले दिन गुजरात के लोग अपना नवा साल मनाते हैं, उन्हों का एक अपना वखरा कैलेंडर है। मुसलमानों का अपना कैलेंडर है, वह हिजरी संवत के हिसाब के नाल चलते हैं। ईसाइया ने जो कह लो अंग्रेजा ने जिन्हों आप अंग्रेजी कैलेंडर कहते हैं, खास करके जिहदा साढ़े ते प्रभाव है, क्योंकि अंग्रेज हुकूमत का राज रहा इस देश से लम्मा समा, तो जिहदा राज होवे उहदा सिक्का चलता है, तो वह चीज़ लोगों के अंदर घर घर जाती है। उन्होंने अपना कैलेंडर है। होर भी कई धर्म ने जिन्होंने आपो अपने कैलेंडर बनाए ने। कौमां दी होंद जिहड़ी है ना साध संगत अपने कैलेंडर दे नाल होया करदी है। इस तरह ही नानक शाही कैलेंडर गुरु नानक साहब महाराज के प्रकाश होने वाले साल तो आरंभ होंदा है। जदों गुरु नानक देव महाराज साहब जी जिस साल के प्रगट होए उस साल तो खालसे का अपना कैलेंडर प्रारंभ हो गया, जिन्हों आपां नाम दिता नानक शाही कैलेंडर। जिहड़ा नानक शाही कैलेंडर है वह पुराने समय तो ये नाम वरत्या जाता रहा। ये कई की भुल है, वह समझते हैं भी शायद 2003 तो बाद नानक शाही कैलेंडर होंद विच आया। जिहड़ा तां कोई इतिहास के ग्रंथ पढ़ता रहिंदा है तो फिर पता लगता है भी नानक शाही संमत पहलों तो वरती जाती रही है। भाई वीर सिंह डीलिट हुए ने जिन्होंने सूरज प्रकाश की भी टीका टिप्पणी की है, जिथे कोई गल सही ना जापे उत्थे खोल के दस्या भी इदा क्यों लिखा कवि जी ने। जिन्होंने 70 तो वध किताबां लिखिया हैं वो अपने इतिहास के ग्रंथ जिहड़े कोई लिटरेचर पुराने छापते रहे उस वेले उहदे थले नाल नानक शाही संमत लिखते होंदे सन। भाव यह है भी नानक शाही संमत जिहड़ा है ये शुरू तो चलता रहा है। जिहड़ियां पुरानियां इट्टां सन उन्होंने नानक शाह इट्टां भी कहिंदे रहे, जिहड़ियां छोटियां इट्टां हन उन्होंने नानक शाह इट्टां कहिंदे रहे। गुरु नानक देव महाराज के नाम के नाल इट्टां का भी नाम खालसे ने रखिया। ये कैलेंडर भी साडा अपना गुरबाणी मुताबक जिहड़ा है, जिद्दण चेत महीना साध संगत आरंभ होंदा है गुरबाणी के मुताबक सिखा ने भी नानक शाही कैलेंडर जिहड़ा है उहदी आरंभता उस दिन तो मनी है। भावें कि बिक्रमी संमत जिहड़ा है वह भी चेत महीने तो आरंभ होंदा है। कई होर कैलेंडर जिहड़े हैं कई विसाख तो आरंभ होंदे है, विसाख तो भी नवा साल कई आरंभ होंदा है। पर जिवें गुरबाणी के उपदेश दिता 12 माह की बाणी के अंदर महाराज साहब ने उस हिसाब के नाल जिहड़ा कैलेंडर बनिया उसका 554 जिहड़ा वरा है उहदी साध संगत जी प्रारंभता अज रात 12 बजे हो रही है। तो इस करके सानू चाहिदा है भी भावें अपनी सहूलत दे लई हर एक चीज़ सीखो, अंग्रेजी कैलेंडरां दे मुताबक भी जिहड़े काम करने करी जाओ, पर इदां नहीं होना चाहिदा भी असीं अपना आप भुल जाइए। 12 महीने ने देसी साल दे, साडे बहुते घरां दे विच 12 महीनियां दे नाम नहीं पता। कारण यह है भी वह घर के जिहड़े वड्डे सन उन्होंने उन्हां दी वरतों करनी छड्ड दित्ती, ते बच्चियां नूं किवें पता लगे। जिहड़ा काम घर के बजुर्ग करते ने ना वह बच्चों के दिल के बैठ जाते हैं। तो साध संगत जी इस करके चाहिए है भी जिहड़े वडेरे उम्र के है भी जिवें चेत विसाख जेठ हाड़ आदिक महीने ने सौण भादों असू कत्ते आदिक इन्हां दे नाम लिख के रख लो घर के। नानक शाही जो कैलेंडर है श्रोमणी गुरुद्वारा प्रबंधक कमेटी वालों बिना कोई भेटा लिया वह हर एक गुरसिख नूं दिता जाता है, जो भी लैण दा चाहवान होवे। नानक शाही जंत्री लै के जाओ, जिथे लिटरेचर है गुरद्वारा साहब का उन्हां को मंगो, जदों होवेगा उदों देणगे, जे लिआउण वाला होवेगा तुहानूं दस देणगे अगले वै ऐतवार लै जाइओ। वह अपने घर दे विच जरूर लाओ, उत्तों बच्चों को भी महीने पढ़ते रहो। जे इन्हां दे लहू दे विच इन्हां दे खून दे विच ये गल्लां वसियां रहणगियां ते साडा न्यारापन साडी वखरी होंद साध संगत उन्हां च रहेगी,
क्योंकि जेड़ी कौम दे कोल अपना कैलेंडर नहीं होगा फिर असी केवे आखांगे भी एक असी वखरी कौम है, सिख एक वखरा धर्म है, खालसा एक वखरा पंथ है। ये वास्ते तुसी की उदाहरण दोगे किसी नूं जो कोई दूसरे धर्मां दे लोकां दे कोल बैठोगे। दुनिया के कोने कोने च साडे बच्चे जा रहे ने ते उत्थे जदों इन्हां नूं कोई सवाल करेगा भी तुहाडा कैलेंडर किहड़ा है ते जे बच्चियां नूं पता ही नहीं होएगा ते दसणगे किवें ते फिर इन्हां नूं उत्थे नमोशी होवेगी ना ते भी फिर तुसी किवें कहिंदे हो भी असी वखरा धर्म है। सो इस करके एक तां इह कैलेंडर दा ध्यान रखना भी कल नूं नवां साल आरंभ हो रहा है ते सारयां ने अपने घरां दे विच जंतरियां लाउणियां ने। ते दूसरा साध संगत जी सिख दा नवां साल किहड़ा है जिवें साहिब मेरा नीत नवां जिवें साहिब नेति नवीन कायम दायम सदा पातशाही है जिवें कोई नवे दिहाड़े का साढ़े अंदर उत्साह होंदा है सिख दे वास्ते हर दिन ही नवां साल होवे। ते हर दिन नवां साल किवें बन सकता है? हर दिन नवां साल बन सकता है जे असी सतगुरु महाराज साहब जी की बख्शी गुरबाणी के नाल जुड़ांगे, महाराज साहब के बख्शे हुए उपदेश के नाल जुड़ांगे तो हर एक दिन साडा नवां साल बन जाएगा। हर एक दिन साडे वास्ते बसंत बहार बन जाएगी। बसंत बहार जिहड़ी है साध संगत जी जिन्ने भी तखत ने पत्ते नवे लगते हैं, शाखा हरिया होंदिया ने, धरती के घा ही घा होंदा है, हरियावलता होंदी है। जिस बसंत रुत दे विच बनस्पति जिहड़ी खेड़े विच आ जाती है, बसंत रुत दे अंदर हर एक बंदे दे अंदर एक तरह का चाव उत्साह होंदा है। जिहड़ा होली का त्यौहार पुराने समय तो मनाया जाता रहा, यही कारण सी बसंत रुत दे विच चा उत्साह दे नाल होलियां मनाउंदे रहे, जिन्हों खालसे ने होले महल्ले का रूप बख्शिया। एक अंदर खेड़ा जिहा उठदा है ते पर यह खेड़ा उन्हां वास्ते ही है ना, नानक तिन्हां बसंत है जिन घर वसिया कंत। जिन्हां दे कहिंदे घर दे विच सिर दा साई है उन्हां वास्ते तां बसंत है। ते जिनके कंत दसापुरी सहन सफिरै जलंत, जिहड़ियां पति वरदा बीबियां ने जिहदे सिर दा साई घरे है फिर तां उहदे वास्ते बसंत है। ते जे पति वरदा औरत दा पति परदेस गया है तां उह पति दे विछोड़े दे विच दुखी होंदियां ने। इसे तरह ही जिन्नियां भी जीव इस्त्रियां हाँ आपां, साडे वास्ते तां बसंत तां ही है जे मालक वाहिगुरू की प्राप्ति है। जे परमेश्वर तो विछड़े रहे तो साध संगत वकारा की अग वे चीरखा की अग वे सदा सड़ते रहांगे। इस करके जिहड़ा गुरबाणी पढ़ता है उहदे वास्ते सदा ही बसंत है। इसे करके जिहड़े पुराने गुरसिख ने ना जिथे वह नितनेम दीआं बाणियां का पाठ करते ने उत्थे नित बसंत की वार का पाठ करते ने। बसंत की वार हर एक गुरसिख रोज़ पढ़ता है। उहदा कारण यह है भी कल्ला ये दो महीने बसंत नहीं है, ठीक है भी मौसम की वंड हुई है, छे रुत्तां ने, छे रुत्तां जो एक रुत्त बसंत है, पर सिख जिहड़ा इहदे वास्ते सदा बसंत बहार बनी रहे, इहदे वास्ते सदा होली होवे, इहदे वास्ते सदा खेड़ा होवे। उह ढंग किहड़ा है, किवें हो सकदा है? उह हो सकदा है गुरबाणी दे नाल जुड़िआं, सतगुरु महाराज साहब जी की पवित्र गुरबाणी नाल जुड़ांगे तो साडे लई सदा ही बहारा ने। गुरबाणी नाल जुड़ांगे तो साडा जिहड़ा नवां साल आ उह वी सफला होएगा। तो जो कल का उपदेश दिता है महाराज ने चेत महीने की आरंभता होनी है उस मुताबक जो गुरबाणी विच बारह माह के अंदर उपदेश है आओ संखेप रूप दे विच जो बारह माह की बाणी की आरंभता होंदी है आपां उह सरवण करिए, क्योंकि बारह बजे तो बाद वो जिहड़ा साल चढ़ना है जिहड़ा महीना चढ़ना है सानू पहला ही पता लग जाए भी इहदे विच करना की है ते महाराज साहब सानू की उपदेश दिंदे ने। आओ प्यार दे नाल महाराज साहब की पवित्र गुरबाणी बारह माह के द्वारा उपदेश सुनीए। सतनाम श्री वाहिगुरु जी माध महला पंजवा
ਕਾਲ ਚੌਥਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਕਿਸ ਕਰਮ ਕੇ ਵਿਛੋੜੇ ਕਰ ਕਿਰਪਾ ਮਿਲੋ ਰਾਮ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਮਾਝ ਰਾਗ ਹੈ, ਮਾਝੇ ਦਾ ਦੇਸੀ ਰਾਗ ਹੈ। ਮਾਝ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਚੌਥੇ ਘਰ ਸੁਰਤਾਲ ਦੇ ਅੰਦਰ ਪਵਿੱਤਰ ਗੁਰਬਾਣੀ ਬਾਰਾਂ ਮਹਾਂ ਉਚਾਰਦੇ ਨੇ, ਜਿਹਦਾ ਨਾਮ ਹੈ ਬਾਰਹ ਮਾਹਾ। ਮਾਝ ਮਹੱਲਾ ਪੰਜਵਾਂ ਘਰ ਚੌਥਾ। ਸਤਿਗੁਰੂ ਸਾਹਿਬ ਜੀ ਨੇ ਅੰਮ੍ਰਿਤਸਰ ਸਾਹਿਬ ਜਦੋਂ ਜਾਓ, ਜਿੱਥੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਹੈ, ਦੀਵਾਨ ਹਾਲ ਤੋਂ ਬਾਹਰ ਵਾਰੀ ਸੱਜੇ ਪਾਸੇ ਇੱਕ ਮੰਜੀ ਸਾਹਿਬ ਬਣੀ ਹੋਈ। ਇੱਥੇ ਮਹਾਰਾਜ ਜੀ ਬਿਰਾਜਮਾਨ ਸਨ, ਦੀਵਾਨ ਸਜਾਇਆ ਸੀ। ਸਿੱਖਾਂ ਨੇ ਮਹਾਰਾਜ ਨੂੰ ਚੇਤ ਦੀ ਸੰਗਰਾਂਦ ਦਾ ਹੀ ਦਿਹਾੜਾ ਸੀ, ਉਦੋਂ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਦੱਸੋ ਵੀ ਜਿਹੜਾ ਸਿੱਖ ਹੈ ਇਹਨੂੰ ਮਹਾਰਾਜ ਜੀ ਉਹ ਮਹੀਨਿਆਂ ਦੇ ਦੁਆਰਾ ਉਪਦੇਸ਼ ਦਿਓ। ਜਿਹੜੇ ਹਿੰਦੂ ਵੀਰ ਨੇ ਇਹਦੇ ਸੂਰਜ ਦੀ ਪੂਜਾ ਕਰਦੇ ਆ, ਜਦੋਂ ਨਵਾਂ ਕੋਈ ਮਹੀਨਾ ਆਰੰਭ ਹੁੰਦਾ ਹੈ, ਹਰ ਕੋਈ ਮਤ ਆਪਣੇ ਆਪਣੇ ਢੰਗ ਦੇ ਨਾਲ ਉਪਦੇਸ਼ ਦਿੰਦਾ ਹੈ, ਤੁਸੀਂ ਵੀ ਦਿਓ। ਸਾਹਿਬ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਤੁਖਾਰੀ ਰਾਗ ਦੇ ਵਿੱਚ ਬਾਰਾਂ ਮਾਂ ਉਚਾਰ ਕੇ ਉਪਦੇਸ਼ ਦਿੱਤਾ, ਤੇ ਹੈ ਤੁਸੀਂ ਉਹ ਪੜ੍ਹ ਲਿਆ ਕਰੋ। ਕਹਿਣ ਲੱਗੇ ਮਹਾਰਾਜ ਸਾਡੀ ਕਲਯੁਗੀ ਜੀਵਾਂ ਦੀ ਇੰਨੀ ਬੁੱਧ ਜਿਹੜੀ ਚਲੰਤ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਦੇ ਜਿਹੜੇ ਲਿਖੇ ਹੋਏ ਬੋਲ ਨੇ ਬੜੇ ਡੂੰਘੇ ਨੇ, ਸੌਖੇ ਸਾਨੂੰ ਸਮਝ ਨਹੀਂ ਪੈਂਦੇ, ਤੁਸੀਂ ਮਹਾਰਾਜ ਸੁਖੇਨ ਉਪਦੇਸ਼ ਦਿਓ। ਤਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵੀ ਬਾਰਾਂ ਮਾਹ ਤਾਂ ਉਹੀ ਨੇ ਜਿਹੜੇ ਗੁਰੂ ਨਾਨਕ ਸਾਹਿਬ ਨੇ ਲਿਖੇ ਨੇ, ਪਰ ਅਸੀਂ ਉਹਦਾ ਟੀਕਾ ਕਰ ਦਿੰਦੇ ਹਾਂ। ਜਿਹੜੇ ਤੁਖਾਰੀ ਰਾਗ ਦੇ ਵਿੱਚ ਬਾਰਾਂ ਮਾਹ ਲਿਖੇ, ਉਹਦੇ ਅਰਥ ਬਾਰਾਂ ਮਾਹ ਮਾਝ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਰ ਰਹੇ ਨੇ। ਭਾਵੇਂ ਕਿ ਆਪਾਂ ਨੂੰ ਥੋੜ੍ਹਾ ਜਿਹਾ ਸਮਝਣ ਲਈ ਉਹਦੇ ਅਰਥ ਅਗਾਂਹ ਫਿਰ ਕਰਨੇ ਪੈਂਦੇ ਹੈ, ਪਰ ਇਹ ਸਮਝ ਲੈਣਾ ਵੀ ਬਾਰਾਂ ਮਾਹ ਤੁਖਾਰੀ ਦਾ ਮਹਾਰਾਜ ਨੇ ਸਟੀਕ ਕੀਤਾ ਹੈ, ਇਹਦੇ ਅਰਥ ਲਿਖੇ ਹਨ। ਇਹ ਪਾਤਸ਼ਾਹ ਜੀ ਪਵਿੱਤਰ ਉਪਦੇਸ਼ ਦਿੰਦੇ ਹਨ, ਆਰੰਭਤਾ ਕਰਦੇ ਨੇ ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਇੱਕ ਅਦੁੱਤੀ ਬ੍ਰਹਮ ਹੈ, ਉਹ ਨਾਸ਼ਕ ਹੈ। ਸੱਤ ਤਿੰਨਾਂ ਕਾਲਾਂ 'ਚ ਜਿਹੜਾ ਨਾਸ਼ ਨਹੀਂ ਹੁੰਦਾ, ਭੂਤ ਭਵਿੱਖ ਵਰਤਮਾਨ ਦੇ ਵਿੱਚ ਇੱਕ ਰਸ ਇੱਕ ਸਰੂਪ ਨਵੀਨ ਰਹਿਣ ਵਾਲਾ ਹੈ ਪਰਮੇਸ਼ਰ। ਗੁਰ ਸਦਾ ਹੀ ਚੇਤਨ ਹੈ ਅਤੇ ਪ੍ਰਸਾਦ ਸਦਾ ਹੀ ਆਨੰਦ ਸਰੂਪ ਹੈ। ਇਹ ਦੂਜੇ ਅਰਥ ਦੇ ਵਿੱਚ ਸਤਿਗੁਰ ਪ੍ਰਸਾਦ ਸਤਿਗੁਰਾਂ ਦੀ ਕਿਰਪਾ ਦੇ ਨਾਲ ਉਹ ਪ੍ਰਾਪਤ ਹੁੰਦਾ ਏ। ਮਹਾਰਾਜ ਜੀ ਸਾਲ ਦੀ ਆਰੰਭਤਾ ਤੋਂ ਬੇਨਤੀ ਕਰਦੇ ਆ, ਸਾਡਾ ਨਵਾਂ ਸਾਲ ਆਰੰਭ ਹੋ ਰਿਹਾ ਏ ਰਾਤ ਨੂੰ, ਤੇ ਸਾਹਿਬ ਜੀ ਕਹਿੰਦੇ ਇੱਦਾਂ ਬੇਨਤੀ ਕਰੋ ਸਿੱਖੋ। ਸਾਹਿਬ ਜੀ ਆਪ ਕਰਕੇ ਦੱਸ ਰਿਹਾ, ਜਿਵੇਂ ਮਾਸਟਰ ਆਪ ਤਾਂ ਨਹੀਂ ਉਹਨੂੰ ਪੜ੍ਹਨ ਦੀ ਲੋੜ ਹੁੰਦੀ, ਪਰ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਅੱਗੇ ਅੱਗੇ ਬੋਲ ਕੇ ਸਮਝਾਉਂਦਾ ਏ। ਇਵੇਂ ਮਹਾਰਾਜ ਕਹਿੰਦੇ ਹੇ ਵਾਹਿਗੁਰੂ, ਅਸੀਂ ਆਪਣੀਆਂ ਕੀਤੀਆਂ ਕਰਤੂਤਾਂ ਕਰਕੇ, ਜਿਹੜੇ ਸਾਡੇ ਕੰਮ ਹੈ ਨਾ, ਅਸੀਂ ਆਪਣੇ ਕੀਤੇ ਭੈੜੇ ਕਰਮਾਂ ਕਰਕੇ ਤੇਰੇ ਨਾਲੋਂ ਜੁਦਾ ਹੋ ਗਏ ਹਾਂ, ਤੇਰੇ ਨਾਲੋਂ ਵਿਛੜ ਗਏ ਹਾਂ। ਸਾਨੂੰ ਤੇਰਾ ਅਨੁਭਵ ਹੀ ਨਹੀਂ ਆਉਂਦਾ, ਕਦੀ ਮਹਿਸੂਸ ਹੀ ਨਹੀਂ ਹੁੰਦਾ ਵੀ ਮਹਾਰਾਜ ਤੂੰ ਸਾਡੇ ਨੇੜੇ ਹੈ, ਸਾਡੇ ਅੰਗ ਸੰਗ ਹੈ, ਸਾਡੇ ਅੰਦਰ ਬੈਠਾ ਏ, ਕਿਉਂਕਿ ਅਸੀਂ ਆਪਣੀਆਂ ਕਰਤੂਤਾਂ ਕਰਕੇ ਵਿਛੜ ਚੁੱਕੇ ਹਾਂ। ਕਰ ਕਿਰਪਾ ਮਿਲੋ ਰਾਮ। ਹੇ ਰਾਮ ਪਰਮੇਸ਼ਰ ਵਾਹਿਗੁਰੂ ਜੀ ਕਰੋ ਕਿਰਪਾ, ਮਹਾਰਾਜ ਤਰਸ ਕਰ ਲਓ ਸਾਡੇ ਤੇ, ਤੇ ਪਾਤਸ਼ਾਹ ਸਾਡਾ ਜਿਹੜਾ ਅੱਖਾਂ ਦੇ ਵਿੱਚ ਭਰਮ ਦੇ ਫੋਲੇ ਪੈ ਗਏ ਨੇ ਨਾ, ਆਪ ਕਿਰਪਾ ਰੂਪੀ ਸੁਰਮਾ ਪਾ ਕੇ ਸਾਡੇ ਗਿਆਨ ਰੂਪੀ ਨੇਤਰ ਮਹਾਰਾਜ ਇਹਨਾਂ ਦੇ ਵਿੱਚ ਬ੍ਰਹਮ ਗਿਆਨ ਰੂਪੀ ਦ੍ਰਿਸ਼ਟੀ ਬਖਸ਼ ਕੇ ਆਪਣੇ ਨਾਲ ਮੇਲ ਲਵੋ, ਸਾਨੂੰ ਆਪਣੇ ਨਾਲ ਮਿਲਾ ਲਵੋ, ਅੰਦਰੋਂ ਪ੍ਰਗਟ ਹੋਵੋ ਮਹਾਰਾਜ, ਅੰਦਰ ਵਸਦੇ ਹੋ, ਸਾਨੂੰ ਮਹਿਸੂਸ ਹੋਵੋ। ਚਾਰ ਕੁੰਟ ਦੇ ਦਿਸ ਪ੍ਰਮੇ, ਕਿਉਂਕਿ ਤੁਹਾਡੇ ਤੋਂ ਵਿਛੜ ਕੇ ਬੜੇ ਧੱਕੇ ਖਾਧੇ ਹੈ। ਚੌਵੇਂ ਕੁੰਟਾਂ ਦੇ ਵਿੱਚ ਚਾਰ ਦਿਸ਼ਾਵਾਂ, ਚਾਰ ਉਪ ਦਿਸ਼ਾਵਾਂ, ਇੱਕ ਧਰਤੀ ਇੱਕ ਆਕਾਸ਼, ਇਹ 10 ਦਿਸ਼ਾਵਾਂ ਦੇ ਵਿੱਚ ਅਨੇਕਾਂ ਜੂਨਾਂ 'ਚ ਜਨਮ ਲਿਆ, ਧੱਕੇ ਖਾਧੇ, 84 ਭੋਗੀ ਹੈ, ਜਿੱਥੇ ਵੀ ਗਏ ਹਾਂ ਮਹਾਰਾਜ ਸ਼ਾਂਤੀ ਨਹੀਂ ਮਿਲੀ, ਸਦਾ ਦੁਖੀ ਹੋਏ ਹਾਂ। ਮਹਾਰਾਜ ਥੱਕ ਗਏ, ਹੁਣ ਮਨੁੱਖਾ ਜਨਮ ਮਿਲਿਆ ਅਤੇ ਤੁਹਾਡੀ ਸ਼ਰਨ ਲਈ ਹੈ। ਇਹ 84 ਦਾ ਮਹਾਰਾਜ ਗੇੜਾ ਬੜਾ ਔਖਾ ਹੈ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹ ਯਾਰ ਗਰਭ ਵਸੇਰਾ, ਵਾਰ ਵਾਰ ਜੰਮਣਾ ਮਰਨਾ ਮਹਾਰਾਜ, ਇਹਦੇ ਤੋਂ ਬਚਾ ਲਵੋ ਆਪ ਕਿਰਪਾ ਕਰਕੇ, ਹੁਣ ਆਪਣੇ ਨਾਲ ਮਿਲੋ, ਤੁਹਾਡੀ ਸ਼ਰਨ ਤੱਕੀ ਆ। ਜਿਵੇਂ ਗਾਂ ਮਹਾਰਾਜ ਦੁੱਧ ਨਾ ਦਵੇ ਤੇ ਉਹਦੀ ਕੋਈ ਕਦਰ ਨਹੀਂ ਕਰਦਾ, ਉਹ ਕਿਸੇ ਕੰਮ ਆਉਂਦੀ ਹੈ। ਜੇ ਗਾਂ ਨਵਾਂ ਸੂਆ ਨਾ ਦਵੇ, ਦੁੱਧ ਨਾ ਦਵੇ, ਲੋਕ ਧੱਕੇ ਮਾਰ ਕੇ ਗਊ
ਉਹਨੂੰ ਬਾਹਰ ਮਹਾਰਾਜ ਕੱਢ ਦਿੰਦੇ ਹੈ। ਇਸੇ ਤਰ੍ਹਾਂ ਹੀ ਸਾਡੀ ਜਿਹੜੀ ਬੁੱਧ ਰੂਪੀ ਗਊ ਹੈ ਇਹ ਸ਼ੁਭ ਗੁਣਾ ਰੂਪੀ ਦੁੱਧ ਤੋਂ ਬਗੈਰ ਹੈ, ਤਾਂ ਦੱਸੋ ਕੀ ਕੰਮ ਹੈ ਸਾਡੀ ਇਹੋ ਜਿਹੀ ਅਕਲ ਦਾ। ਉਂਝ ਅਸੀਂ ਕਹਿ ਦਿੰਦੇ ਵੀ ਬੜੇ ਸਿਆਣੇ ਹਾਂ, ਪਰ ਮਹਾਰਾਜ ਕਹਿੰਦੇ ਨਹੀਂ ਬਈ ਇੱਦਾਂ ਬੇਨਤੀ ਕਰੋ ਮਹਾਰਾਜ ਜੀ, ਉਹ ਸਾਡੀ ਤਾਂ ਅਕਲ ਹੈ ਹੀ ਨਹੀਂ, ਸਾਡੀ ਤਾਂ ਮਤ ਥੋੜ੍ਹੀ ਆ, ਜਿੰਨੇ ਮਰਜ਼ੀ ਕਿੱਲੇ ਬੀਜ ਲਓ, 50, 100, 200 ਕਿੱਲੇ ਖੇਤੀ ਬੀਜ ਲਓ, ਪਰ ਜੇ ਪਾਣੀ ਨਾ ਲਾਓਗੇ, ਜੇ ਖੇਤੀ ਦੀ ਪਾਲਣਾ ਪਾਣੀ ਨਾਲ ਨਹੀਂ ਕਰੋਗੇ, ਜਲ ਬਿਨ ਸਾਖ ਕੋ ਮਿਲਾਵਤੀ, ਪਾਣੀ ਤੋਂ ਬਗੈਰ ਖੇਤ ਸੁੱਕ ਜਾਂਦਾ ਹੈ, ਫਸਲਾਂ ਸੜ ਜਾਂਦੀਆਂ ਨੇ, ਤੇ ਜਦੋਂ ਫਸਲ ਹੀ ਸੜ ਗਈ ਫਿਰ ਮੰਡੀ 'ਚੋਂ ਜਾ ਕੇ ਉਹਦਾ ਕੀ ਵੱਟਣਾ ਹੈ, ਨਹੀਂ ਵੱਟਿਆ ਜਾਂਦਾ ਨਾ। ਇਸੇ ਪ੍ਰਕਾਰ ਦੇ ਨਾਲ ਜਿੰਨਾ ਮਰਜ਼ੀ ਕੋਈ ਪਖੰਡ ਦੇ ਕਰਮ ਕਰੀ ਜਾਈਏ, ਜੇ ਪ੍ਰੇਮ ਰੂਪੀ ਨੇਮ ਰੂਪੀ ਪਾਣੀ ਨਹੀਂ ਪਾਵਾਂਗੇ, ਉਹਨਾਂ ਚਿਰ ਬ੍ਰਹਮ ਗਿਆਨ ਦੀ ਪ੍ਰਾਪਤੀ ਵਾਹਿਗੁਰੂ ਦੀ ਪ੍ਰਾਪਤੀ ਰੂਪੀ ਸਾਨੂੰ ਮੁੱਲ ਨਹੀਂ ਮਿਲੇਗਾ। ਇਸੇ ਤਰ੍ਹਾਂ ਜਿਵੇਂ ਗਊ ਤੋਂ ਬਗੈਰ ਦੁੱਧ ਤੇ ਪਾਣੀ ਤੋਂ ਬਗੈਰ ਫਸਲ ਨਹੀਂ ਕਾਮਯਾਬ। ਇਹ ਮਨੁੱਖਾ ਜਨਮ ਦੇ ਵਿੱਚ ਹਰੀਪਤੀ ਪਰਮੇਸ਼ਰ ਨੂੰ ਜੇ ਸੱਜਣ ਵਾਹਿਗੁਰੂ ਨੂੰ ਨਾ ਮਿਲੀਏ, ਦੱਸੋ ਵੀ ਚੈਨ ਕਿਵੇਂ ਮਿਲ ਸਕਦਾ, ਵਿਸਰਾਮ ਪਾ ਸਕਦਾ ਕੋਈ? ਜੇ ਸਾਡਾ ਮਨੁੱਖਾ ਜਨਮ ਅਜਾਈ ਗਿਆ ਏ ਤੇ ਵਾਹਿਗੁਰੂ ਦੀ ਪ੍ਰਾਪਤੀ ਨਹੀਂ, ਤੇ ਫਿਰ ਕਿਵੇਂ ਚੈਨ ਹੈ? ਵਾਰ ਵਾਰ ਨਰਕਾਂ ਦੀ ਅੱਗ ਦੇ ਵਿੱਚ, ਦੁੱਖਾਂ ਦੀ ਅੱਗ ਵਿੱਚ ਸੜਨਾ ਪਵੇਗਾ। ਜਿਤ ਘਰ ਹਰ ਗੰਤ ਨਾ ਪ੍ਰਗਟ, ਗੱਲ ਕੀ ਹੈ ਵੀ ਜਿਹਦੇ ਘਰ ਦੇ ਵਿੱਚ ਪਤੀ ਨਾ ਆਵੇ, ਅੱਠ ਨਗਰ ਸੇ ਗ੍ਰਾਮ, ਉਹ ਪਤੀ ਵਰਤਾ ਨੂੰ ਆਪਣਾ ਘਰ ਐਵੇਂ ਲੱਗਦਾ ਜਿਵੇਂ ਭੱਠੇ ਦੀ ਅੱਗ ਤਪਦੀ ਹੈ ਨਾ, ਐਵੇਂ ਦੁਖੀ ਹੁੰਦੀ ਹੈ। ਇਸੇ ਤਰ੍ਹਾਂ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਨਹੀਂ ਵੱਸਦਾ, ਉਹਨਾਂ ਦਾ ਜਿਹੜਾ ਹਿਰਦਾ ਏ ਪਾਠ ਨਗਰ ਸੇ ਗ੍ਰਾਮ, ਉਹ ਛੋਟੇ ਸਰੀਰਾਂ ਵਰਗੇ ਨਗਰ ਵੱਡੇ ਸਰੀਰਾਂ ਵਰਗੇ, ਵਾਹਿਗੁਰੂ ਛੋਟੇ ਸਰੀਰਾਂ ਵਰਗੇ ਗ੍ਰਾਮ ਵੱਡੇ ਸਰੀਰਾਂ ਵਰਗੇ ਨਗਰ, ਉਹ ਭੱਠੇ ਦੀ ਨਿਆਈ ਤਪਦੇ ਆ, ਭਾਵ ਉਹਨਾਂ ਦੇ ਦਿਲ ਹਿਰਦੇ ਸੜਦੇ ਰਹਿੰਦੇ ਸਦਾ ਈਰਖਾ ਵਿਕਾਰਾਂ ਦੀ ਅੱਗ ਵਿੱਚ, ਜਿੱਥੇ ਵਾਹਿਗੁਰੂ ਦਾ ਆ ਕੇ ਵਾਸਾ ਨਹੀਂ। ਭਾਵੇਂ ਜਿੰਨਾ ਕੋਈ ਕਹਿੰਦੇ ਮਰਜ਼ੀ ਕੋਈ ਇਸਤਰੀ ਸ਼ਿੰਗਾਰ ਕਰੇ, ਪਾਲਾਂ ਦੇ ਬੀੜੇ ਚਬਾਵੇ, ਤਬੋਲਾਂ ਦੇ ਰਸ ਲਵੇ, ਚੰਗੇ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਹਿਨੇ, ਉਹਦੇ ਸਰੀਰ ਦੇ ਸਮੇਤ ਜਿਵੇਂ ਸਾਰੇ ਕੁਝ ਕਚਿਆਈ ਵਾਲੇ ਹੁੰਦੇ ਨੇ ਨਾ, ਪਤੀ ਤੋਂ ਬਗੈਰ ਔਰਤ ਦਾ ਹਾਰ ਸ਼ਿੰਗਾਰ ਕੀ ਕੰਮ ਹੈ? ਇਸੇ ਤਰ੍ਹਾਂ ਜਿੰਨਾ ਮਰਜ਼ੀ ਕੋਈ ਧਰਮ ਦਾ ਵਿਖਾਵਾ ਕਰੇ, ਇਹ ਨਵੇਂ ਸਾਲ ਦਾ ਉਪਦੇਸ਼ ਜੇ ਮਹਾਰਾਜ ਕਹਿੰਦੇ ਤੇਰਾ ਨਵਾਂ ਸਾਲ ਤਾਂ ਸਫਲਾ ਹੀ ਆ, ਗੱਲ ਸਮਝ ਲੈ ਸਿੱਖਾ, ਵੀ ਜੇ ਤੂੰ ਕਹਿੰਦਾ ਏ ਵੀ ਮੈਂ ਗੁਰਦੁਆਰੇ ਜਾਂਦਾ, ਮੈਂ ਐਤਵਾਰ ਜਾਂਦਾ, ਮੈਂ ਰੋਜ਼ ਜਾਂਦਾ, ਕਰਮ ਕਰਦਾ ਏ, ਪਰ ਨਾਲ ਨਾਲ ਗੁਰੂ ਦੇ ਬਚਨ ਆਪਣੇ ਜੀਵਨ 'ਤੇ ਜੇ ਲਾਗੂ ਨਹੀਂ ਕਰਦਾ, ਤੇਰੇ ਕੀਤੇ ਹੋਏ ਸ਼ਿੰਗਾਰ, ਤੇਰਾ ਕੀਤਾ ਹੋਇਆ ਗਿਆਨ ਦਾ ਕਰਮ, ਗੱਲੀ ਬਾਤੀ ਜੇ ਗਿਆਨ ਦੀਆਂ ਗੱਲਾਂ ਕਰੇ, ਬਹੁਤ ਬਾਣੀ ਦੀਆਂ ਵਿਦਵਾਨਾਂ ਵਾਂਗ ਤੁਕਾਂ ਪੜ੍ਹ ਪੜ੍ਹ ਕੇ ਸੁਣਾਵੇਂ, ਪ੍ਰਮਾਣ ਦ੍ਰਿਸ਼ਟਾਂਤ ਦੇਵੇਂ, ਕਹਿੰਦੇ ਵੀ ਇਹ ਸਾਰੇ ਹੀ ਵਿਅਰਥ ਨੇ ਤੇਰੇ ਦਿੱਤੇ ਹੋਏ ਦ੍ਰਿਸ਼ਟਾਂਤ, ਕੀਤੇ ਹੋਏ ਕਰਮ, ਜੇ ਤੈਨੂੰ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋਈ। ਜੋ ਪ੍ਰਭੂ ਪਰਮੇਸ਼ਰ ਮਾਲਕ ਹੈ, ਜਿਹੜੀਆਂ ਰੂਹਾਂ ਜੋ ਜੀਵ ਇਸਤਰੀਆਂ ਉਸ ਵਾਹਿਗੁਰੂ ਤੋਂ ਵਿਹੋਣੀਆਂ ਨੇ, ਵਿਹੋਣੀਆਂ ਤੋਂ ਭਾਵ ਵੀ ਉਹ ਤੋਂ ਬੇਮੁੱਖ ਹੈ, ਜਿਨ੍ਹਾਂ ਨੂੰ ਪ੍ਰਾਪਤੀ ਨਹੀਂ ਹੋਈ, ਵਸਦਾ ਦੇ ਸਾਰਿਆਂ 'ਚ ਹੈ ਪਰ ਜਿਨ੍ਹਾਂ ਦੇ ਅੰਦਰ ਸਾਖ ਆਦਿ ਪ੍ਰਗਟ ਨਹੀਂ ਹੋਇਆ, ਉਹਨਾਂ ਦੇ ਜਿਹੜੇ ਮਿੱਤਰ ਦੁਖਦਾਈ ਹੈ, ਭਾਵ ਕੇ ਸਭ ਦੁਖਦਾਈ ਨੇ, ਜੇ ਵਾਹਿਗੁਰੂ ਨਹੀਂ ਹੈ ਤਾਂ। ਪੰਜਵੇਂ ਪਾਤਸ਼ਾਹ ਕਹਿੰਦੇ ਵੀ ਹੇ ਵਾਹਿਗੁਰੂ, ਮੇਰੀ ਅਰਦਾਸ ਹੈ ਤੁਹਾਡੇ ਚਰਨਾਂ ਦੇ ਵਿੱਚ, ਬੇਨਤੀ ਹੈ, ਜੋਦਰੀ ਹੈ, ਕਿਰਪਾ ਕਰੋ ਮਹਾਰਾਜ, ਆਪਣਾ ਨਾਮ ਬਖਸ਼ੋ, ਤੁਹਾਡੇ ਨਾਮ ਕਰਕੇ ਜੀਵਨ ਸਫਲ ਹੋਣਾ ਹੈ, ਪਹਿਲਾਂ ਅਰਦਾਸ ਕੀਤੀ ਹੈ। ਹੇ ਹਰੀ ਵਾਹਿਗੁਰੂ ਜੀ, ਸਾਨੂੰ ਆਪਣੇ ਨਾਲ ਮੇਲ ਲਵੋ, ਜੇ ਸਾਹਿਬ ਜੀ ਦਾ ਮਹਾਰਾਜ ਸੱਚਖੰਡ ਰੂਪੀ ਅਚਲ ਧਾਮ ਹੈ ਬੇਗਮਪੁਰਾ, ਜਿੱਥੇ ਤੁਹਾਡੇ ਸ਼ਹਿਰ ਦਾ ਨਾਮ ਹੈ, ਇਵੇਂ ਆਰੰਭ ਦੇ ਵਿੱਚ ਮੰਗਲ ਕਰਕੇ ਬੇਨਤੀ ਕਰਕੇ, ਤੇ ਸਾਹਿਬ ਕਹਿੰਦੇ ਵੀ ਚੇਤ ਚੜ੍ਹਨ ਵਾਲਾ ਹੀ ਪਿਆਰਿਆ, ਇਸ ਚੇਤ ਦੇ ਵਿੱਚ ਕੀ ਕਰਨਾ ਹੈ, ਨਵੇਂ ਸਾਲ 'ਚ ਕੀ ਕਰਨਾ ਹੈ? ਕਹਿੰਦੇ ਗੋਬਿੰਦ ਪਰਮੇਸ਼ਰ ਨੂੰ ਚੇਤੇ ਕਰਨਾ ਹੀ,
ਕਿਤੇ ਰੱਬ ਨਾ ਭੁਲਾ ਦੇ ਸਿੱਖਾ ਤੇਰਾ ਨਵਾਂ ਸਾਲ ਚੜ੍ਹਨ ਵਾਲਾ ਏ ਗੋਬਿੰਦ ਪਰਮੇਸ਼ਰ ਦਾ ਧਿਆਨ ਧਾਰ ਉਹਦਾ ਆਰਾਧਨ ਕਰ ਹੋਵੇ ਆਨੰਦ ਘਣਾ ਇਹਦੇ ਵਜੋਂ ਤੈਨੂੰ ਆਨੰਦ ਮਿਲੇਗਾ ਮਹਾਰਾਜ ਉਹ ਕਰਮ ਦੱਸ ਰਹੇ ਆ ਉਹ ਕੰਮ ਜਿਹੜਾ ਕੰਮ ਕਰਕੇ ਖੁਸ਼ੀ ਮਿਲੇ ਕਹਿੰਦੇ ਜੇ ਚੇਤ ਮਹੀਨੇ ਦੇ ਵਿੱਚ ਗੋਬਿੰਦ ਪਰਮੇਸ਼ਰ ਦਾ ਆਰਾਧਨ ਕਰੇਗਾ ਤੇ ਤੈਨੂੰ ਬਹੁਤਾ ਹੀ ਆਨੰਦ ਹੋਵੇਗਾ ਜਿਵੇਂ ਪ੍ਰਤੱਖ ਚੇਤ ਦਾ ਮਹੀਨਾ ਚੜ੍ਹਨਾ ਇੱਕ ਤਾਂ ਉਹ ਦੂਸਰਾ ਇਹ ਸਾਡਾ ਮਨੁੱਖਾ ਜਨਮ ਇਹ ਵੀ ਚੇਤ ਦਾ ਮਹੀਨਾ ਹੀ ਹੈ ਕਹਿੰਦੇ ਮਨੁੱਖਾ ਜਨਮ ਰੂਪੀ ਚੇਤ ਦੇ ਮਹੀਨੇ ਦੇ ਵਿੱਚ ਗੋਬਿੰਦ ਪਰਮੇਸ਼ਰ ਦਾ ਆਰਾਧਨ ਕਰ ਬਹੁਤਾ ਆਨੰਦ ਮਿਲੇਗਾ ਸੰਤ ਜੇ ਨਾਮ ਜਪਾਈਏ ਪਰ ਇਹ ਨਾਮ ਜਪਣਾ ਮਹਾਰਾਜ ਜੀ ਕਿਵੇਂ ਪ੍ਰਾਪਤ ਹੁੰਦਾ ਕਹਿੰਦੇ ਸੰਤਾਂ ਨਾਲ ਮਿਲ ਕੇ ਜਿਹੜੇ ਰੱਬ ਦੇ ਪਿਆਰੇ ਸਵਾਹ ਸਵਾਹ ਨਾਮ ਜਪਦੇ ਹੈ ਉਹਨਾਂ ਦੀ ਸੰਗਤ ਦੇ ਵਿੱਚ ਮਿਲ ਕੇ ਹੀ ਪਰਮੇਸ਼ਰ ਦਾ ਨਾਮ ਜਪਣਾ ਪ੍ਰਾਪਤ ਕਰੀਦਾ ਏ ਉਹਨਾਂ ਦੀ ਸੰਗਤ ਵਿੱਚ ਬਹੀਏ ਤੇ ਤਾਂ ਹੀ ਜ਼ਬਾਨ ਦੇ ਨਾਲ ਨਾਮ ਜਪੀਦਾ ਏ ਕਿਉਂਕਿ ਸੰਗਤ ਦਾ ਹੀ ਅਸਰ ਹੁੰਦਾ ਹੈ ਨਾ ਜੇ ਉਹੋ ਜਿਹੇ ਬੰਦੇ ਕੋਲ ਬਹਿ ਜਾਓਗੇ ਉਹ ਪੁੱਛੂਗਾ ਹੋਰ ਦੱਸ ਫਲਾਨਾ ਕੀ ਕਰਦਾ ਸੀ ਉਹ ਕੀ ਕਰਦਾ ਸੀ ਫਿਰ ਬੰਦਾ ਕਹੇਗਾ ਉਹ ਤੇ ਆਹ ਕਰਦਾ ਉਹਨੇ ਆਹ ਮਾੜਾ ਕੰਮ ਕੀਤਾ ਨਿੰਦਾ ਚੁਗਲੀ ਈਰਖਾ ਇਹੀ ਕੁਝ ਆਰੰਭ ਹੋਵੇਗਾ ਨਾ ਜਿੱਥੇ ਇਹੋ ਜਿਹੇ ਬੈਠੇ ਹੁੰਦੇ ਆ 10-12 ਬੈਠੇ ਸਾਰਾ ਸਾਰਾ ਦਿਨ ਰਾਸ਼ਨ ਪਾੜ ਕੇ ਇਹੀ ਕੁਝ ਕਰਦੇ ਆ ਫਲਾਨਾ ਕੀ ਕਹਿੰਦਾ ਸੀ ਫਿਰ ਉਹ 2 ਵਧਾ ਕੇ ਦੱਸਦਾ ਕਹਿੰਦੇ ਉਹ ਕੀ ਕਰਦਾ ਸੀ ਉਹ ਹੋਰ ਵਧਾ ਕੇ ਦੱਸਦਾ ਏ ਪਰ ਇਹਦੇ ਉਲਟ ਜੇ ਸੰਤਾਂ ਦੇ ਕੋਲ ਬਹਿ ਜਾਓਗੇ ਉਹ ਕਹਿਣਗੇ ਬੋਲ ਵਾਹਿਗੁਰੂ ਕੀ ਕਹਿਣਗੇ ਬੋਲ ਵਾਹਿਗੁਰੂ ਉੱਥੇ ਸਿਮਰਨ ਹੋ ਜਾਏਗਾ ਉਹ ਕਹਿਣਗੇ ਸਿੱਖਾ ਬਾਣੀ ਪੜ੍ਹਦਾ ਕਹਿੰਦੇ ਚੌਪਈ ਸਾਹਿਬ ਸੁਣਾ ਇੱਕ ਸੰਤਾਂ ਦੇ ਦਰਸ਼ਨ ਕਰਨ ਗਏ ਸੁਲਤਾਨਪੁਰ ਲੋਧੀ ਕੁਝ ਸਿੰਘ ਤੇ ਨਾਲ ਲੈ ਗਏ ਉੱਥੇ ਬੈਠੇ ਤੇ ਸਿੰਘ ਕੁਝ ਬਚਨ ਸ਼ੁਰੂ ਕਰਨ ਲੱਗੇ ਕਹਿੰਦੇ ਪਹਿਲਾਂ ਚੌਪਈ ਸਾਹਿਬ ਸੁਣਾਓ ਫਿਰ ਗੱਲ ਕਰਦੇ ਹਾਂ ਉਹ ਬਾਣੀ ਵੱਲ ਲਾ ਦਿੰਦੇ ਸੀ ਇੱਦਾਂ ਮਹਾਂਪੁਰਖ ਹੋਏ ਕਈ ਉਹ ਜਦੋਂ ਵਹਿੰਦੇ ਆ ਨਾ ਵੀ ਇਹ ਗੱਲਾਂ ਜੀਆਂ ਕਰੂ ਕਹਿਣਗੇ ਸੁਖਣੀ ਸਾਹਿਬ ਸੁਣਾ ਜਦੋਂ ਉਹ ਸਮਾਪਤ ਹੋ ਗਿਆ ਕਹਿੰਦੇ ਇੱਕ ਹੋਰ ਸੁਣਾ ਇਹਨੇ ਨੂੰ ਬੰਦਾ ਮੱਥਾ ਟੇਕ ਕੇ ਕਹਿੰਦਾ ਵੀ ਚੱਲੀਏ ਟਾਈਮ ਨਹੀਂ ਇੰਨਾ ਅਤੇ ਜੇ ਕਿਸੇ ਨਿੰਦਕ ਕੋਲ ਬਵਾਂਗੇ ਉੱਥੇ ਸਾਡਾ ਜੀਵਨ ਖਰਾਬ ਹੋਵੇਗਾ ਮਹਾਰਾਜ ਕਹਿੰਦੇ ਸੰਤਾਂ ਨਾਲ ਵਿਆਹ ਕਰ ਸੰਤਾਂ ਦੀ ਸੰਗਤ ਵਿੱਚ ਬਹਿ ਕੇ ਤੇ ਮੁਖੋਂ ਸਿਮਰਨ ਕਰਨ ਦੀ ਦਾਤ ਪ੍ਰਾਪਤ ਹੁੰਦੀ ਆ ਜਿਨ੍ਹਾਂ ਨੇ ਵੀ ਇਸ ਮਨੁੱਖਾ ਜਨਮ ਦੇ ਵਿੱਚ ਆਪਣਾ ਜੋ ਆਪ ਰੂਪ ਪਰਮੇਸ਼ਰ ਹੈ ਉਹਨੂੰ ਸੰਗਤ ਕਰਦਿਆਂ ਹੋਇਆਂ ਪ੍ਰਾਪਤ ਕਰ ਲਿਆ ਸੰਤਾਂ ਦੁਆਰਾ ਗਿਣਤੀ ਤਾਂ ਬਹੁਤ ਹੁੰਦੀ ਹੈ ਕਹਿੰਦੇ ਵੀ ਇੰਨੀ ਅਰਬ ਗਿਣਤੀ ਹੈ ਦੁਨੀਆਂ ਦੀ ਪਰ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਵਾਹਿਗੁਰੂ ਪ੍ਰਾਪਤ ਕੀਤਾ ਹੈ ਨਾ ਗਿਣਤੀ 'ਚ ਆਏ ਹੋਏ ਅਸੀਂ ਉਹਨਾਂ ਨੂੰ ਹੀ ਜਾਣਦੇ ਹਾਂ ਜਨਮ ਉਹਨਾਂ ਹੀ ਲਿਆ ਬਾਕੀ ਤਾਂ ਆਏ ਹੈ ਨਾ ਆਏ ਆਵਣ ਆਏ ਸਿਸ਼ਟ ਮੈਂ ਬਿਨ ਬੂਝੇ ਪਸ ਢੋਰ ਬਿਨਾਂ ਮਨੋਰਥ ਸਮਝਿਆ ਕਹਿੰਦੇ ਉਹ ਢੋਰ ਪਸ਼ੂ ਗਵਾਰ ਬੇਮੁੱਖ ਨੇ ਉਹ ਗਿਣਤੀ 'ਚ ਨਹੀਂ ਹੈ ਗੁਰਮੁਖਾਂ ਦੀ ਗਿਣਤੀ ਅਰਬਾਂ ਦੇ ਵਿੱਚ ਨਹੀਂ ਹੈਣ ਵਿਰਲੇ ਨਾ ਹੀ ਘਣੇ ਫੈਲ ਫੱਕੜ ਸੰਸਾਰ ਜਨਮ ਲਿਆ ਉਹਨਾਂ ਦਾ ਮਹਾਰਾਜ ਕਹਿੰਦੇ ਵਾਹਿਗੁਰੂ ਦੇ ਦਰਬਾਰ ਵਿੱਚ ਮੰਨਿਆ ਜਾਂਦਾ ਹੈ ਜਿੰਨਾ ਇਹ ਜਨਮ ਲੈ ਕੇ ਤੇ ਪਰਮੇਸ਼ਰ ਨੂੰ ਪਾ ਲਿਆ ਇੱਕ ਖੇਣ ਤਿਸ ਬਿਨ ਜੀਵਨ ਉਹਨਾਂ ਗੁਰਮੁਖਾਂ ਦੀ ਹਾਲਤ ਕੀ ਹੈ ਵੀ ਇੱਕ ਛਿਣ ਵੀ ਰੱਬ ਨੂੰ ਭੁਲਾ ਕੇ ਜਿਹੜਾ ਜਿਉਣਾ ਹੈ ਨਾ ਜਿਹੜਾ ਰੱਬ ਨੂੰ ਵਿਸਾਰ ਕੇ ਬਾਣੀ ਭੁਲਾ ਕੇ ਜਿਉਣਾ ਹੈ ਉਹ ਜਾਣਦੇ ਆ ਵੀ ਇਹ ਜਨਮ ਵਿਅਰਥ ਹੀ ਚਲਾ ਗਿਆ ਸਾਡਾ ਇਹ ਜੀਵਨ ਵਿਅਰਥ ਚਲਾ ਗਿਆ ਵਾਹਿਗੁਰੂ ਕੈਸਾ ਹੈ ਕਹਿੰਦੇ ਪਾਣੀ 'ਚ ਵੀ ਸਮਾਇਆ ਹੈ ਧਰਤੀ ਦੇ ਵਿੱਚ ਵੀ ਸਮਾਇਆ ਹੈ ਗੱਲ ਕੀ ਹੈ ਵੀ ਆਕਾਸ਼ ਦੇ ਵਿੱਚ ਵੀ ਤੇ ਆਕਾਸ਼ ਦੇ ਵਿਚਕਾਰਲੇ ਹਿੱਸੇ ਦੇ ਵਿੱਚ ਵੀ ਉਹ ਸਾਰੇ ਥਾਵਾਂ ਤੇ ਪਰਿਪੂਰਨ ਹੈ ਜੰਗਲ ਦੇ ਇਲਾਕੇ ਦੇ ਵਿੱਚ ਵੀ ਉਹੀ ਵਿਆਪਕ ਹੈ ਜੰਗਲ ਵੀ ਤਾਂ ਉਹਦੀ ਸੱਤਾ ਕਰਕੇ ਹੀ ਹਰੇ ਭਰੇ ਹਨ ਪਰ ਜਿਹੜਾ ਹਰ ਥਾਂ ਦੇ ਵਸ ਰਿਹਾ ਹੈ ਸਾਹਿਬ ਜੀ ਚੇਤਾਵਨੀ ਦਿੰਦੇ ਹੈ ਕਹਿੰਦੇ ਜੇ ਉਹ ਰੱਬ ਤੈਨੂੰ ਭਲਿਆ ਚੇਤੇ ਨਹੀਂ ਨਾ ਆਉਂਦਾ ਕਹਿੰਦੇ ਇੰਨਾ ਕੁ ਦੁਖੀ ਹੋਵੇਗਾ ਤੈਨੂੰ ਕੀ ਗਿਣ ਕੇ ਦੱਸੀਏ ਜੇ ਰੱਬ ਨੂੰ ਭੁਲਾਵੇਂਗਾ ਤੇ ਸਦਾ ਦੁਖੀ ਰਹੇਗਾ ਪਰ ਜਿਨ੍ਹਾਂ ਨੇ ਉਹ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ ਜੋ ਸਭ ਥਾਵਾਂ ਤੇ ਵਿਆਪਕ ਕਹਿੰਦੇ ਉਹਨਾਂ ਦੇ ਮਨਾ ਮੂਹੀ ਭਾਗ ਨੇ ਭਾਵ ਕੇ ਸ਼੍ਰੋਮਣੀ ਭਾਗ ਨੇ ਜਿਹੜੇ ਵਾਹਿਗੁਰੂ ਦਾ ਨਾਮ ਜਪਦੇ ਗੁਰਮੁਖ ਉਹਨਾਂ ਦਾ ਹਰੀ ਦੇ ਦਰਸ਼ਨਾਂ ਨੂੰ ਹੀ ਸਦਾ ਮਨ ਲੋਚਦਾ ਚਾਹੁੰਦਾ ਰਹਿੰਦਾ ਹੈ ਜਾਂ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹੇ ਸੱਚੇ ਪਾਤਸ਼ਾਹ ਜਿਹੜੇ ਉਹ ਮਿਲੇ ਨੇ ਨਾ ਤੇਰੇ ਨਾਲ ਉਹਨਾਂ ਵੱਲ ਵੇਖ ਕੇ ਤੇ ਮੇਰਾ ਵੀ ਮਨ ਤੇਰੇ ਦਰਸ਼ਨਾਂ ਨੂੰ ਲੋਚਦਾ ਜਗਿਆਸੂ ਦਾ ਮੇਰੇ ਮਨ ਦੇ ਵਿੱਚ ਵੀ ਤੇਰੇ ਦਰਸ਼ਨਾਂ ਦੀ ਪਿਆਸ ਹੈ ਦਰਸ਼ਨ ਪਿਆਸੀ ਦਿਨ ਸਰਾਤ
पर चेत दे महीने दे विच जिन्हां नूं वाहिगुरु अकाल पुरख जां सतगुरु महाराज जी इस मनुखा जन्म च चेत महीने जो प्रभु दे नाल मेल देण उन्हां दे कहिंदे वी असीं चरनी लगदे आ जिहड़े वाहिगुरु नूं मिले आ। जां गुरु अर्जन देव महाराज कहिंदे वी चेत दा महीना जिहड़ा है ना नवां साल ਇਹ ਨਵੇਂ ਸਾਲ ਦੇ ਵਿੱਚ ਚੇਤ ਮਹੀਨੇ ਦੇ ਵਿੱਚ ਜਿਹੜੇ ਸਾਨੂੰ ਉਸ ਵਾਹਿਗੁਰੂ ਨਾਲ ਮੇਲ ਦੇਣ ਰੱਬ ਦੇ ਪਿਆਰੇ ਅਸੀਂ ਸਦਾ ਹੀ ਉਹਨਾਂ ਦੇ ਚਰਨੀ ਲੱਗਦੇ ਹਾਂ ਅਸੀਂ ਸਦਾ ਹੀ ਉਹਨਾਂ ਦਾ ਧੰਨਵਾਦ ਕਰਾਂਗੇ ਜਿਹੜੇ ਸਾਨੂੰ ਵਾਹਿਗੁਰੂ ਪਰਮੇਸ਼ਰ ਨਾਲ ਮਿਲਾ ਦੇਣ। ਇਹ ਬਿਲਕੁਲ ਆਪਾਂ ਸੰਖੇਪ ਵਿਚਾਰਾਂ ਦੀ ਸਾਂਝ ਕੀਤੀ ਹੈ। ਸਾਧ ਸੰਗਤ ਜੋ ਨਵਾਂ ਸਾਲ ਆਰੰਭ ਹੋਣ ਵਾਲਾ ਹੈ ਉਹਦੇ ਆਰੰਭ ਤੋਂ ਪਹਿਲਾਂ ਹੀ ਸਾਰੀਆਂ ਸੰਗਤਾਂ ਨੂੰ ਨਾਨਕ ਸਾਹਿਬ ਕੈਲੰਡਰ ਦੇ 594 ਵਰ੍ਹੇ ਦੇ ਆਰੰਭ ਹੋਣ ਦੀ ਖੁਸ਼ੀ ਦੇ ਵਿੱਚ ਲੱਖ ਲੱਖ ਵਧਾਈਆਂ ਹੋਣ। ਗੁਰੂ ਪਾਤਸ਼ਾਹ ਕਿਰਪਾ ਕਰਨ ਇਹ ਸਾਰਾ ਮਹੀਨਾ ਇਹ ਸਾਰਾ ਸਾਲ ਜਿਹੜਾ ਅੱਜ ਰਾਤ 12 ਵਜੇ ਚੜ੍ਹਨਾ ਹੈ ਇਹ ਸਾਡਾ ਗੁਰਸਿੱਖੀ ਦੇ ਨਾਲ ਪਿਆਰ ਕਰਦਿਆਂ ਨਾਮ ਜਪਦਿਆਂ ਅਤੇ ਧਰਮ ਦੀ ਕਿਰਤ ਅਤੇ ਸੱਚੇ ਸੁੱਚੇ ਮਾਰਗ 'ਤੇ ਚੱਲਦਿਆਂ ਬਤੀਤ ਹੋ ਜਾਵੇ। ਮਹਾਰਾਜ ਜੀ ਕਿਰਪਾ ਕਰਨ ਇਹ ਲੋਕ ਸੁਖੀ ਹੈ ਪਰ ਲੋਕ ਸਹੇਲੇ ਨਾਨਕ ਹਰ ਪ੍ਰਭ ਆਪੇ ਮੇਲੇ ਦੀਆਂ ਸਾਨੂੰ ਦਾਤਾਂ ਪ੍ਰਾਪਤ ਹੋ ਜਾਣ। ਸਾਹਿਬਾਂ ਦੇ ਪਵਿੱਤਰ ਇਤਿਹਾਸ ਦੀ ਵਿਚਾਰ ਕਰਦੇ ਹਾਂ ਸਤਿਗੁਰੂ ਦੀ ਪਵਿੱਤਰ ਗੁਰਬਾਣੀ ਪੜ੍ਹਦੇ ਹਾਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਨੇ ਬਖਸ਼ ਲੈਣੀਆਂ। ਕੱਲ੍ਹ ਨੂੰ ਗੁਰਦੁਆਰਾ ਸਾਹਿਬ ਵਿਖੇ 10 ਤੋਂ ਲੈ ਕੇ 1 ਵਜੇ ਤੀਕਰ ਦਿਨ ਦੇ ਸਮੇਂ ਦੇ ਵਿੱਚ ਨਵੇਂ ਸਾਲ ਨੂੰ ਮਨਾਉਂਦਿਆਂ ਹੋਇਆਂ ਗੁਰਮਤਿ ਸਮਾਗਮ ਕਰਾਏ ਜਾ ਰਹੇ ਹਨ। ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਵੀ ਜਿੰਨਾ ਵੀ ਵੱਧ ਚੜ੍ਹ ਕੇ ਹੋ ਸਕੇ ਆਪ ਇਸ ਸਮੇਂ ਦੌਰਾਨ ਗੁਰੂ ਘਰ ਹਾਜ਼ਰੀਆਂ ਭਰ ਕੇ ਗੁਰਬਾਣੀ ਕਥਾ ਕੀਰਤਨ ਇਤਿਹਾਸ ਸਰਵਣ ਕਰਕੇ ਲਾਹਾ ਪ੍ਰਾਪਤ ਕਰੋ। ਇੱਕ ਵਾਰ ਫਿਰ ਸਮੁੱਚੀਆਂ ਸੰਗਤਾਂ ਨੂੰ ਜੋ ਖਾਸ ਤੌਰ 'ਤੇ ਸੁਨੇਹਾ ਪੁੱਜਿਆ ਹੈ ਮਾਣਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਪ੍ਰਧਾਨ ਸਾਹਿਬ ਵੱਲੋਂ ਮੈਨੇਜਰ ਸਾਹਿਬ ਵੱਲੋਂ ਅਤੇ ਗੁਰਦੁਆਰਾ ਸਾਹਿਬ ਦੇ ਸਮੁੱਚੇ ਸਟਾਫ ਵੱਲੋਂ ਆਪ ਸੰਗਤਾਂ ਨੂੰ ਇੱਕ ਵਾਰ ਫਿਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਸਤਿਗੁਰੂ ਮਹਾਰਾਜ ਦੇ ਸੰਗਤ ਬਖਸ਼ ਲਿਓ ਹਰ ਦਰਸ਼ਨ ਕਉ ਮਨ ਲੋਚਨ ਨਾਨਕ ਪਿਆਸ ਮਨਾਨ ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਲਗੀਧਰ ਪਾਤਸ਼ਾਹ ਚਰਨ